24 ਆਰ ਟੀਵੀ ਦੇ ਅੱਜ ਦੇ ਪ੍ਰੋਗਰਾਮ 'ਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਮੈਂ ਹਾਂ ਪੌਲ ਚੀਮਾ, ਤੁਹਾਡਾ ਹੋਸਟ, ਤੁਹਾਡਾ ਦੋਸਤ। ਤੁਹਾਡੇ ਲਈ ਜੋ ਬਣਦੀ ਜਾਣਕਾਰੀ ਸਾਡੇ ਕੋਲ ਅਵੇਲੇਬਲ ਹੈ ਉਹ ਤੁਹਾਡੇ ਸਾਹਮਣੇ ਲੈ ਕੇ ਪੇਸ਼ ਹੈ ਜੀ। 10:30 ਤੋਂ 11:30 ਵਜੇ ਤੱਕ ਤੁਸੀਂ ਸਾਡੇ ਨਾਲ ਜੁੜੇ ਰਹਿਣਾ। ਅਸੀਂ ਮੰਡੇ ਟੂ ਸੈਟਰਡੇ 10:30 ਤੋਂ 11:30। ਐਕਸੈਪਸ਼ਨ ਸਿਰਫ ਹੈਗੀ ਹੈ ਜੀ ਥਰਸਡੇ ਦੀ, ਜਦੋਂ ਅਸੀਂ ਸਵੇਰੇ 8 ਤੋਂ 9 ਵਜੇ ਤੱਕ ਲਾਈਵ ਹੁੰਦੇ ਹਾਂ। ਸਾਡਾ ਪ੍ਰੋਗਰਾਮ ਜਿਹੜਾ ਇਹ YouTube ਦੇ ਉੱਤੇ PC24 RETV ਚੈਨਲ ਬਣਾਇਆ ਸੀ, ਉਸ 'ਤੇ ਨਸ਼ਰ ਕੀਤਾ ਜਾਂਦਾ। ਇਸ ਤੋਂ ਇਲਾਵਾ ਅਸੀਂ ਟਵਿੱਟਰ ਦੇ ਉੱਤੇ, ਲਿੰਕਡਇਨ ਦੇ ਉੱਤੇ, ਫੇਸਬੁੱਕ ਦੇ ਉੱਤੇ PC24 RETV ਗਰੁੱਪ ਹੈ ਜੀ, ਉੱਥੇ ਅਸੀਂ ਸੇਮ ਟਾਈਮ 'ਤੇ ਲਾਈਵ ਹੁੰਦੇ ਹਾਂ। ਸਾਡੇ ਪ੍ਰੋਗਰਾਮ ਦਾ ਸਾਥ ਦੇਣ ਲਈ ਪਿਛਲੇ 1 ਸਾਲ ਤੋਂ ਵੱਧ ਦਾ ਸਮਾਂ ਹੋ ਗਿਆ। ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਸਾਨੂੰ ਤੁਸੀਂ ਕਦੇ ਫੋਨ ਕਰਦੇ ਹੋ, ਕਦੇ ਟੈਕਸਟ ਮੈਸੇਜ ਕਰਦੇ ਹੋ ਜਾਂ ਪ੍ਰੋਗਰਾਮ ਦੇ ਵਿੱਚ ਸ਼ਿਰਕਤ ਕਰਦੇ ਹੋ ਅਤੇ ਸਾਨੂੰ ਆਪਣੇ ਸੁਝਾਅ ਦਿੰਦੇ ਹੋ। ਅਸੀਂ ਉਹਦੇ ਵਾਸਤੇ ਵੀ ਤੁਹਾਡੇ ਬਹੁਤ ਧੰਨਵਾਦੀ ਹਾਂ। ਸਾਨੂੰ ਤੁਸੀਂ ਜੁਆਇਨ ਕਰੋ, ਸਬਸਕ੍ਰਾਈਬ ਕਰਕੇ ਸਾਡੇ ਚੈਨਲ PC24 RETV ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ ਅਤੇ ਆਪਣੇ ਦੋਸਤਾਂ ਮਿੱਤਰਾਂ ਦੇ ਨਾਲ ਇਹਨੂੰ ਸ਼ੇਅਰ ਕਰੋ, ਤਾਂ ਕਿ ਸਭ ਤੋਂ ਜ਼ਿਆਦਾ ਬੰਦੇ ਜਿਹੜੇ ਹੈ ਜਿਨ੍ਹਾਂ ਨੂੰ ਨੌਲੇਜ ਚਾਹੀਦੀ ਹੈ ਇਸ ਚੈਨਲ ਤੋਂ ਆਪਣੀ ਨੌਲੇਜ ਲੈ ਸਕਣ। ਇਹ ਚੈਨਲ ਕਿਸੇ ਵੀ ਤਰ੍ਹਾਂ ਦੀ ਬਿਜ਼ਨਸ ਸੋਲਿਸਿਟੇਸ਼ਨ ਨਹੀਂ ਕਰਦਾ। ਇਹ ਸਿਰਫ ਇੱਕੋ ਤੇ ਇੱਕੋ ਪਰਪਸ ਵਾਸਤੇ ਕ੍ਰੀਏਟ ਕੀਤਾ ਗਿਆ, ਜਿਹੜਾ ਕਿ ਤੁਹਾਨੂੰ ਜਾਣਕਾਰੀ ਦੇਣ ਵਾਸਤੇ ਹੈ, ਹੋਰ ਕੋਈ ਇਹਦਾ ਮੰਤਵ ਨਹੀਂ। ਜੇ ਤੁਸੀਂ ਕਿਸੇ ਏਜੰਟ ਦੇ ਨਾਲ ਕੰਮ ਨਹੀਂ ਕਰ ਰਹੇ, ਤੁਹਾਨੂੰ ਕੋਈ ਸਲਾਹ ਮਸ਼ਵਰਾ ਚਾਹੀਦਾ ਹੈ ਰੀਅਲ ਐਸਟੇਟ ਬਾਰੇ ਜਾਂ ਮੌਰਗੇਜਸ ਬਾਰੇ, ਅਤੇ ਮੈਨੂੰ ਤੁਸੀਂ 647 333 2273 'ਤੇ ਕਦੇ ਵੀ ਤੁਸੀਂ ਮੈਨੂੰ ਕਾਲ ਕਰ ਸਕਦੇ ਹੋ। ਤੁਹਾਡੇ ਸਾਰੇ ਸਵਾਲਾਂ ਦੇ ਜਵਾਬ ਅਸੀਂ ਦੇਣ ਦੀ ਕੋਸ਼ਿਸ਼ ਕਰਾਂਗੇ। ਅਤੇ ਸਾਨੂੰ ਸਟੂਡੀਓ 'ਚ ਕਾਲ ਕਰਨ ਲਈ ਸਾਡੇ ਜਿਹੜੇ ਨੰਬਰ ਹੈਗੇ ਆ, ਤੁਸੀਂ ਨੋਟ ਕਰ ਲਓ। 647 956 1020 ਅਤੇ ਦੂਸਰਾ ਹੈਗਾ ਤੁਹਾਡਾ ਆਲਾ 647 815 18। ਇਹ ਨੰਬਰ ਹਮੇਸ਼ਾ ਇੱਥੇ ਹੀ ਸਕਰੀਨ 'ਤੇ ਤੁਹਾਨੂੰ ਦਿਖਦੇ ਰਹਿਣਗੇ। ਫਰਵਰੀ ਦਾ ਨਿਊਜ਼ ਟਿੱਕਰ ਜਿਹੜਾ ਇੱਥੇ ਚੱਲ ਰਿਹਾ ਹੈ, ਇਹ ਅਸੀਂ ਅਪਡੇਟ ਕਰ ਦਿੱਤਾ। ਤੁਸੀਂ ਇਸ ਤੋਂ ਇਨਫੋਰਮੇਸ਼ਨ ਲੈ ਸਕਦੇ ਹੋ ਕਿ ਹਾਊਸਿੰਗ ਮਾਰਕੀਟ ਦੀ ਰਿਪੋਰਟ ਜਿਹੜੀ ਟੋਰਾਂਟੋ ਰੀਜਨਲ ਰੀਅਲ ਐਸਟੇਟ ਬੋਰਡ ਵੱਲੋਂ ਜਾਰੀ ਕੀਤੀ ਗਈ ਸੀ, ਉਹ ਕਿੱਦਾਂ ਦੀ ਆਈ ਹੈ। ਕਿਚਨਰ ਵਾਟਰਲੋ ਦੀ ਰਿਪੋਰਟ ਫਰਵਰੀ ਦੇ ਮਹੀਨੇ ਦੀ ਹਲੇ ਸਾਡੇ ਕੋਲ ਅਵੇਲੇਬਲ ਨਹੀਂ ਗੀ। ਜਦੋਂ ਅਵੇਲੇਬਲ ਹੋਏਗੀ ਸਭ ਤੋਂ ਪਹਿਲਾਂ ਤੁਹਾਡੇ ਨਾਲ ਅਸੀਂ ਸ਼ੇਅਰ ਜ਼ਰੂਰ ਕਰਾਂਗੇ। ਕੈਨੇਡੀਅਨ ਰੀਅਲ ਐਸਟੇਟ ਐਸੋਸੀਏਸ਼ਨ ਜਿਹੜੀ ਹੈ, ਸਾਰੇ ਕੈਨੇਡਾ ਦੀ ਜਿਹੜੀ ਇੱਕ ਸਮਰੀ ਹੈ ਉਹ ਪੇਸ਼ ਕਰਦੀ ਹੈ। ਜਦੋਂ ਸਾਡੇ ਕੋਲ ਸਮਰੀ ਆਉਂਦੀ ਹੈ ਤਾਂ ਅਸੀਂ ਹਮੇਸ਼ਾ ਤੁਹਾਡੇ ਅੱਗੇ ਉਹ ਇਨਫੋਰਮੇਸ਼ਨ ਰੱਖਦੇ ਹਾਂ। ਪ੍ਰੋਗਰਾਮ 'ਚ ਅੱਗੇ ਵਧਣ ਤੋਂ ਪਹਿਲਾਂ ਅਸੀਂ ਸਾਰੇ ਦਰਸ਼ਕਾਂ ਨੂੰ, ਜਿਨ੍ਹਾਂ ਦਾ ਅੱਜ ਜਨਮ ਦਿਨ ਹੈ, ਐਨੀਵਰਸਰੀ ਹੈ, ਨਵਜਨਮੇ ਸ਼ਿਸ਼ੂ ਦਾ ਆਗਮਨ ਉਹਨਾਂ ਦੇ ਪਰਿਵਾਰ ਵਿੱਚ ਹੋਇਆ, ਜਿਨ੍ਹਾਂ ਨੇ ਘਰਾਂ ਦੀਆਂ ਕਲੋਜ਼ਿੰਗਾਂ ਕਰਾ ਲਿੱਤੀਆਂ, ਜਿਨ੍ਹਾਂ ਨੇ ਆਪਣੀ ਇਨਕਮ ਨੂੰ ਇੱਕ ਢੁਕਵੀਂ ਇੰਸ਼ੋਰੈਂਸ ਪਾਲਿਸੀ ਲੈ ਕੇ ਸਿਕਿਉਰ ਕਰ ਲਿਆ, ਤਾਂ ਕਿ ਉਹਨਾਂ ਦੇ ਬੱਚਿਆਂ ਨੂੰ ਕੋਈ ਅਣਸੁਖਾਵੀਂ ਘਟਨਾ ਹੋਣ ਕਰਕੇ ਕੋਈ ਦਿੱਕਤ ਨਾ ਆਏ। ਉਹਨਾਂ ਸਾਰਿਆਂ ਨੂੰ ਅਸੀਂ ਲੱਖ ਲੱਖ ਮੁਬਾਰਕਬਾਦ ਦਿੰਦੇ ਹਾਂ। ਜਿਹੜੀਆਂ ਚੰਗੀਆਂ ਚੀਜ਼ਾਂ ਹੁੰਦੀਆਂ ਉਹ ਹਮੇਸ਼ਾ ਸਾਡੀ ਪਹੁੰਚ ਤੋਂ ਦੂਰ ਹੁੰਦੀ। ਤੁਸੀਂ ਦੇਖ ਲਓ ਕਿ ਜਿਹੜੇ ਫਲ ਵੀ ਹੁੰਦੇ ਆ, ਕੁਛ ਨੂੰ ਛੱਡ ਕੇ ਮੋਸਟਲੀ ਹਾਈਟ 'ਤੇ ਲੱਗੇ ਹੁੰਦੇ। ਇਹ ਨਾ ਕਿ ਉਹ ਜੋ ਅੰਗੂਰ ਥੱਲੇ ਲਟਕਦੇ, ਕੋਈ ਗੱਲ ਨਹੀਂ। ਪਰ ਆਪਾਂ ਗੱਲ ਕਰੀਏ ਬੇਰਾਂ ਦੀ, ਤਾਂ ਦੇਖੋ ਸਾਨੂੰ ਛਾਲਾਂ ਮਾਰ ਕੇ ਤੋੜਨੇ ਪੈਂਦੇ। ਜੇ ਛਾਲਾਂ ਨਾ ਮਾਰੀਏ, ਹੁਣ ਠੀਕ ਹੈ ਟੈਕਨੋਲੋਜੀ ਆ ਗਈ ਆ, ਡਿਫਰੈਂਟ ਗੱਲ ਆ, ਪਰ ਉਸ ਤੋਂ ਉੱਪਰ ਵੀ ਚੀਜ਼ਾਂ ਹੈਗੀਆਂ ਜਿਹੜੀਆਂ ਸਾਡੀ ਪਹੁੰਚ ਤੋਂ ਬਾਹਰ ਹੈ। ਇਫ ਯੂ ਵਾਂਟ ਟੂ ਰੀਚ ਫੋਰ ਸਟਾਰ, ਯੂ ਰੀਅਲੀ ਹੈਵ ਟੂ ਕਮਿਟ ਟੂ ਇਟ, ਵਨ ਸਟੈਪ ਐਵਰੀ ਸਿੰਗਲ ਡੇ। ਜੇ ਤੁਸੀਂ ਉਹ ਕਰ ਸਕਦੇ ਹੋ ਤਾਂ ਕਾਮਯਾਬੀ ਤੁਹਾਡੇ ਚਰਨ ਛੂਹੇਗੀ ਅਤੇ ਤੁਸੀਂ ਇੱਕ ਇੰਸਪੀਰੇਸ਼ਨ ਬਣੋਗੇ ਲੱਖਾਂ ਲੋਕਾਂ ਵਾਸਤੇ, ਜਿਹੜੇ ਕਹਿਣਗੇ ਯਾਰ ਕੱਲ੍ਹ ਦੇਖ ਲੈ ਕਿੱਥੇ ਸੀ, ਪਰ ਕਮਿਟ ਕੀਤਾ, ਇਸ ਜਗ੍ਹਾ 'ਤੇ ਪਹੁੰਚ ਗਿਆ। ਇਸ ਕਰਕੇ ਇਹ ਜ਼ਰੂਰੀ ਹੈ ਕਿ ਤੁਸੀਂ ਆਪਣੀ ਲਾਈਫ ਨੂੰ ਕਿੱਦਾਂ ਸੈੱਟ ਕਰਦੇ ਹੋ,
ਅਕਬਰ ਸਾਹਿਬ ਜੀ, ਬਹੁਤ ਬਹੁਤ ਸ਼ੁਕਰੀਆ ਤੁਹਾਡਾ ਸਾਡੇ ਪ੍ਰੋਗਰਾਮ ਨੂੰ ਹਾਮੀ ਭਰਨ ਦਾ। ਤੁਹਾਡੇ ਕਲੈਪ ਜਿਹੜੇ ਹੈ ਸਾਡੇ ਲਈ, ਸਾਡੇ ਦਿਲ ਦੇ ਬਹੁਤ ਕਰੀਬ ਨੇ ਜੀ। ਅਸੀਂ ਗੱਲ ਕਰਨੀ ਚਾਹਾਂਗੇ, ਅੱਜ ਦਾ ਜਿਹੜਾ ਪੱਖ ਦਾ ਮੁੱਦਾ ਹੈ ਕਿ ਬੈਂਕ ਆਫ ਕੈਨੇਡਾ 8 ਤਰੀਕ ਨੂੰ ਕੀ ਸਾਡੇ ਸਿਰ ਉੱਤੇ ਸਿੱਟਣ ਲੱਗਾ। ਬੰਬ ਸਿੱਟੂਗਾ ਕਿ ਫੁੱਲਾਂ ਦੀ ਵਰਖਾ ਕਰੂਗਾ ਜਾਂ ਮੀਂਹ ਸਾਡੇ ਸਿੱਟੂ, ਇਹ ਦੇਖਣ ਲਈ ਅਸੀਂ ਇੱਕ ਰਿਪੋਰਟ ਤੁਹਾਡੇ ਨਾਲ ਸਾਂਝੀ ਕਰਾਂਗੇ। ਅਸੀਂ ਨਾਲ ਹੀ ਤੁਹਾਡੇ ਨਾਲ ਗੱਲਬਾਤ ਕਰਾਂਗੇ ਕਿ ਇਕਨੋਮੀ ਦੀ ਅੱਜ ਦੇ ਹਫਤੇ ਤੋਂ ਕੀ ਆਊਟਲੁੱਕ ਹੈਗੀ ਆ, ਜਿਹਨੂੰ ਅਸੀਂ ਕਹਿੰਦੇ ਹਾਂ ਫਾਰਵਰਡ ਗਾਈਡੈਂਸ। ਇਹ ਅਸੀਂ ਰਾਇਲ ਬੈਂਕ ਆਫ ਕੈਨੇਡਾ ਦੇ ਇਕਨੋਮਿਕ ਰਿਪੋਰਟਸ ਦੇ ਹਵਾਲੇ ਨਾਲ ਗੱਲ ਕਰਦੇ ਹਾਂ। ਤੁਸੀਂ ਸਾਨੂੰ ਕਦੇ, ਜੇ ਤੁਸੀਂ ਸਾਨੂੰ ਜੇ ਨਹੀਂ ਸੁਣਿਆ ਤਾਂ ਤੁਸੀਂ RBC ਇਕਨੋਮਿਕਸ ਨੂੰ ਜੇ ਗੂਗਲ 'ਤੇ ਸਰਚ ਕਰੋਗੇ ਤਾਂ ਤੁਸੀਂ ਉੱਥੇ ਡੇਲੀ ਦੀ ਅਪਡੇਟ ਵਾਸਤੇ ਸਾਈਨ ਅਪ ਵੀ ਕਰ ਸਕਦੇ ਹੋ। ਤੁਹਾਨੂੰ ਮੇਰੇ ਕੋਲ ਆਉਣ ਦੀ ਕੋਈ ਜ਼ਰੂਰਤ ਨਹੀਂ। ਪਰ ਜੇ ਤੁਹਾਡੇ ਕੋਲ ਸਮਾਂ ਨਹੀਂ ਗਾ ਤੇ ਮੇਰਾ ਖਿਆਲ ਤੁਸੀਂ ਆਪਣੇ ਫੋਨ ਨੂੰ ਆਡੀਓ 'ਤੇ ਲਗਾ ਕੇ ਡਰਾਈਵ ਕਰਦੇ ਪ੍ਰੋਗਰਾਮ ਸੁਣ ਸਕਦੇ ਹੋ। ਇੱਕ ਵਾਰ ਫਿਰ ਗੁਜ਼ਾਰਿਸ਼ ਕਰਾਂਗਾ ਜੀ ਕਿ ਸਾਡੇ PC24 RA TV ਚੈਨਲ ਨੂੰ ਹੁੰਗਾਰਾ ਦਿਓ, ਲਾਈਕ ਤੇ ਸਬਸਕ੍ਰਾਈਬ ਕਰੋ ਤੇ ਦੋਸਤਾਂ ਨਾਲ ਸ਼ੇਅਰ ਕਰੋ। ਕਹਿੰਦੇ ਆ ਕਿ ਜੀ 12 ਮਹੀਨੇ ਦੇ ਵਕਫੇ ਤੋਂ ਬਾਅਦ ਉਮੀਦ ਕੀਤੀ ਜਾ ਰਹੀ ਹੈ ਕਿ ਬੈਂਕ ਆਫ ਕੈਨੇਡਾ ਜਿਹੜਾ ਇਹ ਪਹਿਲੀ ਵਾਰੀ 12 ਮਹੀਨੇ ਤੋਂ ਬਾਅਦ ਪਹਿਲੀ ਵਾਰੀ ਜਿਹੜਾ ਇੰਟਰਸਟ ਰੇਟ ਹਾਈਕ ਆ ਉਹਦੇ ਉੱਤੇ ਪਾਸ ਦਾ ਬਟਨ ਦੱਬਣ ਲੱਗਾ ਕਿ ਔਰ ਨਹੀਂ, बस और नहीं, गम के प्याले और नहीं, दिल में जगह नहीं बाकी, रोक नज़र अपनी साकी। तो मेरा ख्याल ये बैंक ऑफ कैनेडा की नज़र जी है वो रुकन लगी। इन्हें सानू बड़े कोड़े घुट भराए है। दारू दे तो नहीं मैं कह सकता, पर घुट सानू जरूर भराए। उन्होंने घुट्टां दी हुण साडे कोलों असीं कह रहे हैं भी और नहीं, बस और नहीं। हुण साडी जिहड़ी जिंदगी सौखी रहन दे, ਸਾਨੂੰ ਨਾ ਝਟਕਾ ਦੇ। ਪਰ ਬੈਂਕ ਆਫ ਕੈਨੇਡਾ ਦਾ ਜਿਹੜਾ ਪ੍ਰੀਵਿਊ ਰਿਪੋਰਟ ਆਈ ਹੈ ਉਹਦੇ ਹਵਾਲੇ ਨਾਲ ਇਹ ਸਮਝ ਆ ਰਿਹਾ ਕਿ ਸ਼ਾਇਦ ਐਤਕੀ ਬੈਂਕ ਆਫ ਕੈਨੇਡਾ ਜਿਹੜਾ ਰੇਟ ਉੱਪਰ ਨਾ ਲੈ ਕੇ ਜਾਏ। ਖੁਸ਼ ਹੋ ਇਸ ਗੱਲ ਤੋਂ? ਜੇ ਖੁਸ਼ ਹੋ ਤਾਂ ਤੁਹਾਨੂੰ ਜ਼ਰੂਰ ਤਾੜੀ ਮਾਰਨੀ ਚਾਹੀਦੀ ਹੈ ਕਿ ਬੈਂਕ ਆਫ ਕੈਨੇਡਾ ਕੀ ਕਰਨ ਲੱਗਾ। ਅੱਜ ਹੈਗੀ ਹੈ ਜੀ 6 ਤਰੀਕ। 8 ਤਰੀਕ ਨੂੰ ਦੋ ਗੱਲਾਂ ਹੋਣੀਆਂ ਪੰਜਾਬੀਆਂ ਵਾਸਤੇ। ਇੱਕ ਤਾਂ ਹੋਲੀ ਦਾ ਤਿਉਹਾਰ ਹੈ ਜੀ, ਤੁਹਾਨੂੰ ਐਡਵਾਂਸ ਮੁਬਾਰਕਬਾਦ ਹੋਵੇ, ਸੇਬ ਖੇਲਿਓ। ਦੂਸਰਾ ਬੈਂਕ ਆਫ ਕੈਨੇਡਾ ਦੀ ਅਨਾਊਂਸਮੈਂਟ ਡੇਟ ਹੈ। ਠੀਕ ਹੈ ਨਾ ਜੀ, ਦੋ ਗੱਲਾਂ। ਹੁਣ ਇੱਕ ਖੁਸ਼ੀ ਵਾਲੀ ਹੈ, ਮੈਂ ਉਮੀਦ ਰੱਖਦਾ ਕਿ ਦੂਜੀ ਵੀ ਜਿਹੜੀ ਹੈ ਉਹ ਖੁਸ਼ੀ ਵਾਲੀ ਖਬਰ ਤੁਹਾਡੇ ਲਈ ਹੋਏਗੀ। 8 ਮਾਰਚ ਨੂੰ ਇੰਟਰਸਟ ਰੇਟ ਅਨਾਊਂਸਮੈਂਟ ਕੀਤੀ ਜਾਣੀ ਹੈ, ਸਾਡੇ ਕੋਲ ਇੱਥੇ ਸਿਸਟਮ 'ਤੇ ਅਪਡੇਟ ਹੋ ਜਾਣੀ। ਬੈਂਕ ਆਫ ਕੈਨੇਡਾ ਦੀ ਜਿਹੜੀ ਵੱਡੀ ਖਬਰ ਅਸੀਂ ਤੁਹਾਡੇ ਨਾਲ ਇਹ ਇਸ ਵਕਤ ਤੁਹਾਨੂੰ ਡਿਸਕਸ ਕਰਦੇ ਹਾਂ। ਤੁਹਾਡੀ ਸਕਰੀਨ ਉੱਤੇ ਅਸੀਂ ਸਾਹਮਣੇ ਇਹ ਰੱਖੀ ਹੈ ਜੀ। ਇਹ ਪੋਸੀਬਲ ਫਸਟ ਰੇਟ ਪੌਜ਼ ਇਨ 12 months ਐਕਸਪੈਕਟਿਡ ਦਿਸ ਵੀਕ। ਪੋਸੀਬਲ ਫਸਟ ਰੇਟ ਪੌਜ਼। ਸੋ ਵਰਡਿੰਗ ਨੂੰ ਧਿਆਨ ਨਾਲ ਦੇਖਿਆ ਜੇ। ਪੋਸੀਬਲ ਦਾ ਮਤਲਬ ਇਹ ਨਹੀਂਗਾ ਕਿ 100%। ਪੋਸੀਬਲ ਦਾ ਮਤਲਬ ਹੈ ਹੋ ਸਕਦਾ ਹੈ ਕਿ ਬੈਂਕ ਆਫ ਕੈਨੇਡਾ ਐਤਕੀ ਰੇਟ ਹਾਈਕ ਦੇ ਉੱਤੇ ਪੌਜ਼ ਦਾ ਬਟਨ ਦੱਬ ਦੇਵੇ। ਉਹ ਜਿਵੇਂ ਤੁਹਾਡੇ ਹੁੰਦਾ ਸੀ ਨਾ ਟੇਪ ਰਿਕਾਰਡਰਾਂ 'ਤੇ 2 ਲਾਈਨਾਂ ਵੱਜੀਆਂ ਹੁੰਦੀਆਂ ਸੀ, ਉਹ ਪੌਜ਼ ਦੀ ਨਿਸ਼ਾਨੀ ਦਾ ਵਕਤ ਜਿਹੜਾ ਲੱਗਦਾ ਉਹ ਆ ਗਿਆ। ਰੇਟ ਹਾਈਕ ਜਿਹੜੇ ਹੈ ਦੇ ਆਰ ਅਬਾਊਟ ਟੂ ਸਟਾਪ। But it is just a possibility, just a possibility. We are not 100% sure that this is going to happen. So we will go over this report from Canadian mortgage trends. And again, I will tell you this. To read these reports on CanadianMortgageTrends.com, you do not have to be any kind of paid
member. Those reports are available to anyone who wants to keep themselves updated on what's going on the reality side and on the mortgage rate side. Because you cannot make a decision by focusing on only one aspect. You have to look at economy, you have to look at rates, you have to look up at any index that affect people's ability to or purchase their property. Basically sale तो कोई भी कर सकता, to purchase the property, and these dynamics all together mixed together, they make the right recipe for really great interpretation of data. If we focus only on one aspect of the report, then we are going to make biggest errors in our judgment. So after delivering 8 consecutive rate hikes over the past year, the Bank of Canada is finally expected to leave rates unchanged when it meets next week. And pray to God that this happens. So, in a statement from its January meeting, the Bank of Canada said this: if ਜਿਹੜਾ ਨਾ ਸਾਡਾ ਖੜਾ ਨਹੀਂ ਛੱਡਦੀ, if economic developments evolve broadly in line with Bank of Canada's outlook, Governing Council expects to hold the policy rate at its current level while it assesses the impact of the cumulative interest rate hike. Cumulative interest rate hike so far is 4.50%. Okay. If is there. If means a possibility. That guidance came into question soon after, however, when labor growth surprised to the upside with the creation of 150,000 new jobs in January. So that guidance, so this is what they say they will pause, but this is in question because there were 150,000 new jobs in the month of January, which do not set well with Bank of Canada's outlook. That wasn't part of central bank's plan. So this is as per Royce Mendez, managing director and head of macro strategy at Desjardins. Not only that, but US inflation numbers suggested a re-acceleration in consumer price growth south of the border. The new numbers that are coming in from US, they are indicating CPI is going up. That means inflation is going up. Then the data began to cooperate. Mendes wrote in a research note pointing to Canadian inflation coming in below expectation for the second straight month and fourth quarter GDP coming in flat, well below Bank of Canada's forecast of 1.3% growth. So ਕਹਿੰਦੇ ਸੀ ਕਿ ਜਿਹੜੀ ਗ੍ਰੋਸ ਡੋਮੈਸਟਿਕ ਪ੍ਰੋਡਕਟ ਹੈਗੀ ਆ ਇਹ 1.3% ਵਧੂਗੀ, ਪਰ ਉਹ ਹੋਇਆ ਨਹੀਂਗਾ, ਬਲਕਿ GDP ਜਿਹੜੀ ਆ ਉਹ ਫਲੈਟ ਹੋ ਗਈ। ਉਮੀਦ ਕੀਤੀ ਜਾ ਰਹੀ ਹੈ ਕਿ GDP ਥੱਲੇ ਜਾਣਾ ਸ਼ੁਰੂ ਕਰੇਗੀ। ਜੋ ਥੱਲੇ ਜਾਣਾ ਸ਼ੁਰੂ ਕਰੋਗੀ that indicates recession, less productivity, ਪਰ ਜੌਬਾਂ ਦਾ ਕੀ ਕਰੀਏ ਆਪਾਂ, ਸਭ ਤੋਂ ਵੱਡਾ ਮੁੱਦਾ ਤਾਂ ਇਹੀ ਹੈ। So now there is a little doubt that the Bank of Canada will hold rates steady. Little doubt at its upcoming meeting on Wednesday. This is suggested by Mendes. The statement accompanying the decision
will again leave the door open to further rate hikes if the economy or inflation veer off its path. This is important. उन्होंने क्या if the economy is as per they think, but if it changes direction, then things are going to be otherwise. So, but central bankers will be able to credibly argue that both inflation and the economy have made as much progress as predicted back in January, if not more. In a survey of 22 banks by Bloomberg, all expect the Bank of Canada to leave the rates unchanged. 22 ਬੈਂਕਾਂ ਨੂੰ ਸਰਵੇ ਕੀਤਾ ਗਿਆ ਬਲੂਮਬਰਗ ਨੇ, ਠੀਕ ਹੈ ਜੀ। ਉਹਨਾਂ ਸਾਰਿਆਂ ਨੇ ਕਿਹਾ ਕਿ ਬੈਂਕ ਆਫ ਕੈਨੇਡਾ ਲੋਕਾਂ ਨੂੰ ਇਸ ਵਕਤ ਸਾਹ ਲੈਣ ਦੇਵੇ, ਨਾ ਕਿ ਉਹਨਾਂ ਦੇ ਵਿੱਚ ਉਹਨਾਂ ਨੂੰ ਸਟੈਪ ਕਰਦਾ ਰਹੇ। ਹੁਣ ਸਟੈਪ ਵੀ ਕੀ ਕਰੇ, ਬੈਂਕ ਆਫ ਕੈਨੇਡਾ ਨੇ ਜੋ ਕਰਨਾ ਸੋ ਕਰਨਾ ਹੈ, ਐਂਡ ਦੈਟ ਇਜ਼ ਟੂ ਪ੍ਰੋਟੈਕਟ ਦ ਵੈਲਿਊ ਆਫ ਯੂਰ ਮਨੀ। ਇਨਫਲੇਸ਼ਨ ਇਰੋਡਸ ਦ ਵੈਲਿਊ ਆਫ ਯੂਰ ਮਨੀ। ਸੋ ਅਸੀਂ ਤਾਂ ਦੋਨੇ ਪਾਸੇ ਮਾਰ ਖਾ ਰਹੇ ਹਾਂ। ਜੇ ਇਨਫਲੇਸ਼ਨ ਵੱਧਦੀ ਹੈ ਤਾਂ ਵੀ ਸਾਨੂੰ ਰਗੜਾ ਲੱਗਦਾ, ਜੇ ਇਨਫਲੇਸ਼ਨ ਜੇ ਰੇਟ ਵਧੇ ਤਾਂ ਵੀ ਸਾਨੂੰ ਰਗੜਾ ਲੱਗਦਾ। ਅਸੀਂ ਤਾਂ ਦੋਨੇ ਪਾਸੇ ਜਿਹੜੇ ਆ ਤਲਵਾਰ ਦੇ ਐਜ ਤੇ ਆਏ ਹੋਏ ਆ। ING ਜਿਹੜੀ ਆਰਗੇਨਾਈਜੇਸ਼ਨ ਆ, ਕੰਪਨੀ ਇੱਕ ਅਦਾਰਾ, ਉਹ ਕਹਿੰਦਾ with inflation data undershooting expectations and GDP growth stalling, we have much more confidence that Bank of Canada will leave rates unchanged this week. Technically ਸਾਰੇ ਚਾਹੁੰਦੇ ਆ ਕਿ ਰੇਟ ਜਿਹੜੇ ਨਾ ਉਹ ਰੁਕ ਜਾਣ ਜਿੱਥੇ ਹੈਗੇ ਆ। CIBC ਵੱਲੋਂ ਇਹ ਕਿਹਾ ਜਾ ਰਿਹਾ ਹੈ ਕਿ no doubt the Bank of Canada, while leaving rates unchanged in the week ahead, will want to remind investors that the pause is still conditional on seeing the economy track in line with its last forecast. The economy ਇਹਦੀ ਲਾਸਟ ਫੋਰਕਾਸਟ ਦੇ ਹਿਸਾਬ ਨਾਲ ਚੱਲੇਗੀ ਤਾਂ ਹੀ ਰੇਟ ਪਾਸ ਹੋਏਗਾ, ਨਹੀਂ ਤਾਂ ਨਹੀਂ ਹੋਏਗਾ। ਦਿਸ ਇਜ਼ ਸਟਿਲ ਏ ਹੌਕਿਸ਼ ਪਾਸ। ਹੌਕਿਸ਼ ਪਾਸ ਮੈਂ ਅਟੈਕ ਕਰੂੰਗਾ ਪਰ ਮੇਰਾ ਢਿੱਡ ਫਿਲਹਾਲ ਭਰਿਆ ਲੱਗਦਾ, ਪਰ ਜੇ ਮੈਨੂੰ ਜ਼ਰੂਰਤ ਪਈ ਤਾਂ ਮੈਂ ਓਵਰ ਈਟ ਵੀ ਕਰ ਸਕਦਾ। ਬਟ ਇਟਸ ਆਲਸੋ ਏ ਮੇਡ ਇਨ ਕੈਨੇਡਾ ਪਾਸ that will be less influenced by the Fed than many think। ਇਸ ਵਕਤ ਜਿਹੜਾ ਡਿਸੀਜ਼ਨ ਹੋਣਾ ਹੋਲੀ ਸੋਲੀ ਕੈਨੇਡਾ ਦਾ ਆਪਣਾ ਹੋਣਾ, and it will not be influenced by its cousin, which is the south side of our border, the United States of America. God bless America. Talking about gross domestic product, CIBC thinks that the Canadian economy surprisingly stalled in the final quarter of 2020। ਨਾ ਵਧੀ ਹੈ ਨਾ ਘਟੀ ਹੈ, GDP ਸਟਕ ਹੋ ਗਈ ਆ, ਟ੍ਰੈਫਿਕ ਜੈਮ 'ਚ ਫਸੀ ਹੈ। ਬਟ early indications suggested it started the new year on a better footing, even though the advance estimate for January pointed to a solid growth to start 2023. Signs of a weaker than expected economy and easing inflationary pressures should be enough to keep the Bank of Canada on hold। ਦੇਖ ਰਹੇ ਹੋ ਕਿੱਦਾਂ ਅਦਾਰੇ ਸੋਚ ਰਹੇ ਆ ਕਿ ਕੀ ਹੋ ਸਕਦਾ, ਕੀ ਹੋਣਾ ਚਾਹੀਦਾ। ਫਿਊਚਰ ਰੇਟ ਕੱਟਸ ਬਾਰੇ ING ਦਾ ਇਹ ਕਹਿਣਾ ਕਿ ਕੈਨੇਡਾ ਇਜ਼ ਮਚ ਮੋਰ ਐਕਸਪੋਜ਼ਡ to interest rate hikes via a higher prevalence of variable rate mortgage, variable rate borrowing, and high debt level versus the US. Consequently, we are concerned that Canadian economy is likely to be more impacted by the interest rate hikes already enacted than most other major economies. As a result, we see a strong chance that Bank of Canada will end up reversing course and cutting interest rates later in the year। ਇਹ ਚੰਗੀ ਗੱਲ ਹੈ। ਫਿਊਚਰ ਦੇ ਵਿੱਚ ਉਮੀਦ ਕੀਤੀ ਜਾ ਰਹੀ ਹੈ ਇੰਟਰਸਟ ਜਿਹੜੇ ਆ
ਉਹ ਘਟਨੇ ਸ਼ੁਰੂ ਹੋ ਜਾਣਗੇ। ਲੁਕਿੰਗ ਬਿਯੋਂਡ ਦਿਸ ਵੀਕ, ਜੇ ਆਪਾਂ ਸੋਚੀਏ ਕੀ ਹੋ ਸਕਦਾ ਹੈ, ਰਿਚਾਰਡਿਨ ਇਹ ਕਹਿੰਦਾ ਹੈ ਕਿ ਇਕੋਨਮੀਜ਼ ਅਰਾਊਂਡ ਦਾ ਵਰਲਡ have proven more resilient in the face of higher interest rates than previously expected. So, in the near future term, markets will continue to price in a probability of one or more rate increases, but the data flow is finally beginning to show that the economy and inflation rate trends are more or less going according to the Bank of Canada's plan. So, ਚੰਗੀ ਗੱਲ ਹੈ ਜੀ ਕਿ ਹੋਰ ਸਾਡੇ ਕੋਲ ਇਲਾਜ ਵੀ ਸਵਾ ਰੈਜ਼ੀਲੀਅੰਸ ਸ਼ੋਨ ਦੇ ਅਸੀਂ ਕਰ ਵੀ ਸਕਦੇ ਹਾਂ। ਠੀਕ ਹੈ ਜੀ, ਭੁੱਖਮਰੀ ਸਾਡੇ ਸਿਰ ਤੇ ਆ ਜਾਏ ਅਸੀਂ ਫਿਰ ਵੀ ਕਿੰਨੇ ਦਿਨ ਜਿਉਂਦੇ ਰਹਿ ਸਕਦੇ ਬਿਫੋਰ ਵੀ ਸਟਾਰਟਸ ਕੰਮਿੰਗ। ਸੋ ਅਸੀਂ ਉੱਥੇ ਤੱਕ ਨਹੀਂ ਪਹੁੰਚੇ ਕਿ ਅਸੀਂ ਆਪਣਾ ਨੂੰ ਫੂਡ ਦੇਣਾ ਛੱਡ ਦਈਏ, ਪਰ ਇੰਨਾ ਜ਼ਰੂਰ ਹੈ ਕਿ ਸਿਚੁਏਸ਼ਨ ਟਾਈਟ ਹੈ। ਪਰ ਉਮੀਦ ਕੀਤੀ ਜਾ ਰਹੀ ਹੈ ਕਿ ਬੈਂਕ ਆਫ ਕੈਨੇਡਾ ਰੇਟਾਂ 'ਤੇ ਨੱਥ ਪਾਏਗਾ ਅਤੇ ਇਹ ਇਸ ਸਾਲ ਦੇ ਅੰਤ ਤੱਕ ਕੁਛ ਨਾ ਕੁਛ ਕਟੌਤੀ ਕਰਨੀ ਸ਼ੁਰੂ ਕਰੇਗਾ। ਉਸ ਵੇਲੇ ਅਸੀਂ ਦੇਖਾਂਗੇ ਕਿ ਮਾਰਕੀਟ ਦਾ ਕੀ ਰੁਝਾਨ ਹੈ। ਨੈਸ਼ਨਲ ਬੈਂਕ ਵੱਲੋਂ ਇਹ ਕਿਹਾ ਜਾ ਰਿਹਾ ਕਿ ਵੈਨਸਡੇ ਤੋਂ ਬਾਅਦ recent data has given us more confidence that the Bank of Canada's pause can be sustained. ਠੀਕ ਹੈ, ਇਹਨੂੰ ਅਸੀਂ ਰੱਖ ਸਕਦੇ ਹਾਂ। ਇਕੋਨੋਮੀ ਠੀਕ ਜਾ ਰਹੀ ਹੈ। Indeed, the bar to achieve earlier growth inflation projections is marginally higher. If anything, it is true that US data has remained hot of late and that has exerted upward pressure on Canadian rate slash expectation, but we think Bank of Canada policy divergence can and will continue. ਅਸੀਂ US ਤੋਂ ਡਿਵਰਟ ਹੋ ਰਹੇ, US ਇੱਦਾਂ ਜਾ ਰਿਹਾ, ਅਸੀਂ ਥੋੜ੍ਹਾ ਜਿਹਾ ਪਾਥ ਥੱਲੇ ਨੂੰ ਲੈ ਕੇ ਜਾਣ ਦੀ ਕੋਸ਼ਿਸ਼ ਕਰ ਰਹੇ ਹਾਂ। We are not going like US. They may increase 25 basis point, but we are changing course. Otherwise ਕੀ ਹੁੰਦਾ ਸੀਗਾ, ਇੱਦਾਂ ਦੋਨੇ ਇਕੱਠੀਆਂ ਸੀ। ਹੁਣ ਜੇ US ਐਂ ਜਾਊਗਾ ਅਸੀਂ ਸਟੇਬਲ ਜਾਣ ਦੀ ਕੋਸ਼ਿਸ਼ ਕਰ ਰਹੇ ਹਾਂ। ਸੋ ਜਿਹੜੀ ਲੇਟੈਸਟ ਰੇਟ ਫੋਰਕਾਸਟ ਕੁਛ ਅਦਾਰਿਆਂ ਵੱਲੋਂ ਕੀਤੀ ਜਾ ਰਹੀ ਹੈ, ਉਹ ਇਹ ਕੀਤੀ ਜਾ ਰਹੀ ਹੈ ਕਿ 2024 ਦੇ ਅੰਤ ਦੇ ਵਿੱਚ ਟਾਰਗੇਟ ਰੇਟ ਜਿਹੜਾ ਉਹ 3.5% 'ਤੇ ਆ ਜਾਏਗਾ। ਇਹ ਕੀਤਾ ਜਾ ਰਿਹਾ ਬੀਮੋ ਵੱਲੋਂ। CIBC ਸੋਚਦਾ ਕਿ 3% 'ਤੇ ਆਊਗਾ। ਫਿਲਹਾਲ 2023 ਦੇ ਵਿੱਚ ਦੋਨਾਂ ਦਾ ਇੱਕੋ ਵਿਚਾਰ ਹੈ ਕਿ 4.5 'ਤੇ ਰਹੂਗਾ। ਫਿਲਹਾਲ 4.5 'ਤੇ ਹੀ ਹੈ। NBC ਇਹ ਸੋਚਦਾ ਕਿ 3.25 ਬੇਸਿਸ ਪੁਆਇੰਟ 'ਤੇ ਇਹ ਜਾ ਸਕਦਾ ਸਾਲ ਦੇ 2024 ਦੇ ਵਿੱਚ। ਤੇ ਹੋ ਸਕਦਾ ਹੈ ਕਿ ਇਸ ਵਾਰੀ ਇਹ 4% 'ਤੇ ਚਲਾ ਜਾਏ, ਉਸਦਾ 25 ਬੇਸਿਸ ਪੁਆਇੰਟ ਦੀ ਕਟੌਤੀ ਆ ਜਾਏ। RBC ਵੀ 4.5% ਇਸ ਸਾਲ ਦੇ ਐਂਡ ਤੱਕ। ਸਕੋਸ਼ੀਆ ਕਹਿੰਦਾ ਹੈ 4.25 ਬੇਸਿਸ ਪੁਆਇੰਟ, TD ਕਹਿੰਦਾ ਹੈ 4%। ਤੇ ਐਂਡ ਦੇ ਵਿੱਚ 2024 ਦੇ ਅੰਤ ਦੇ ਵਿੱਚ CIBC, RBC, ਸਕੋਸ਼ੀਆ ਇਹ ਤਿੰਨੇ ਸੋਚਦੇ ਆ ਕਿ ਰੇਟ ਜਿਹੜੇ ਆ 3% ਤੱਕ ਹੋ ਜਾਣਗੇ। ਮੀਨਸ ਕਟੌਤੀ ਕਰਕੇ ਟਾਰਗੇਟ ਜਿਹੜੇ ਆ 2024 ਦੇ ਵਿੱਚ 3% 'ਤੇ ਆ ਜਾਏਗਾ। ਜਦਕਿ TD ਇੱਕ ਇਹੋ ਜਿਹਾ ਅਦਾਰਾ ਹੈ ਜਿਹੜਾ ਇਹ ਸੋਚਦਾ ਕਿ ਇਹ ਰੇਟ 2.25 'ਤੇ ਆਏਗਾ, ਇਕੱਲਾ 2.25 'ਤੇ ਆਏਗਾ। ਬੀਮੋ 3.50% ਦੀ ਪ੍ਰੋਜੈਕਸ਼ਨ 'ਤੇ ਬੈਠਾ ਹੈ 2024 ਦੇ ਐਂਡ ਦੇ ਵਿੱਚ। ਤੇ NBC 3.25 ਬੇਸਿਸ ਪੁਆਇੰਟ 'ਤੇ ਰੁਕਿਆ ਹੋਇਆ ਐਂਡ ਦੇ ਵਿੱਚ। ਹਾਲੇ 2025 ਦੀ ਕੋਈ ਸੋਚ ਨਹੀਂ ਹੈਗੀ ਕਿ ਕੀ ਹੋਣਾ ਕੀ ਨਹੀਂ ਹੋਣਾ। 5 ਸਾਲ ਦਾ ਬੈਂਕ ਆਫ ਕੈਨੇਡਾ ਬੌਂਡ ਯੀਲਡ ਦਾ ਜਿਹੜਾ ਟਾਰਗੇਟ ਦੇਖਿਆ ਜਾ ਰਿਹਾ, ਇਹ ਸੋਚ ਰਿਹਾ ਕਿ ਬੀਮੋ 3.20 'ਤੇ ਆਊਗਾ। CIBC ਵੱਲੋਂ ਕੋਈ ਵਿਚਾਰ ਨਹੀਂ। 2.70 ਆਊਗਾ ਜੀ ਕਹਿੰਦੇ NBC ਵੱਲੋਂ। 2.75 ਆਊਗਾ ਆਪਣਾ RBC ਵੱਲੋਂ। 3.35 'ਤੇ ਜਾਊਗਾ ਜੀ 5 ਤਾਂ RBC ਵੱਲੋਂ। 3.35 ਤੋਂ 2.75 ਦੇ RBC ਵੱਲੋਂ। ਸਕੋਸ਼ੀਆ ਬੈਂਕ 3.35 'ਤੇ ਪ੍ਰੋਜੈਕਟ ਕਰ ਰਿਹਾ ਜੀ। ਤੇ TD ਜਿਹੜਾ ਐਂਡ ਦੇ ਵਿੱਚ 2.70 ਦੇ ਉੱਤੇ ਪ੍ਰੋਜੈਕਟ ਕਰ ਰਿਹਾ। ਹੁਣ ਦੇਖਣ ਵਾਲੀ ਗੱਲ ਹੈ ਕਿ ਇਸ ਵਕਤ ਆਪਾਂ ਕਿੱਥੇ ਆ ਕੇ ਰੁਕ ਰਹੇ ਹਾਂ। ਵਕਤ ਦੱਸੂਗਾ ਜੀ ਇਹ ਰਿਪੋਰਟ ਕਿੱਦਾਂ। ਇਹ ਜਿਹੜੀ ਰਿਪੋਰਟ ਸੀਗੀ ਮੈਂ ਇੱਕ ਵਾਰ ਫਿਰ ਦੱਸਦਾ, ਕੈਨੇਡੀਅਨ ਮੌਰਗੇਜ ਟ੍ਰੈਂਡਸ ਦੇ ਹਵਾਲੇ ਨਾਲ ਪੇਸ਼ ਕੀਤੀ ਗਈ ਹੈ। ਇਹਨਾਂ ਦਾ ਵੈਬਸਾਈਟ ਹੈਗਾ ਜੀ www.canadianmortgagetrends.ca।
ਇਹ ਨਾ ਕਰਦੇ ਜੇ CanadianMortgageTrends.com. You do not have to be a member or paid member to access this information. ਬੜੀ ਕਰੈਕਟ ਇਨਫੋਰਮੇਸ਼ਨ ਤੁਹਾਨੂੰ ਮਿਲੇਗੀ, ਇੱਥੋਂ ਲੈ ਸਕਦੇ ਹੋ। ਅਸੀਂ ਇੱਕ ਛੋਟਾ ਜਿਹਾ ਪਾਜ਼ ਲਵਾਂਗੇ ਬੈਂਕ ਆਫ ਕੈਨੇਡਾ ਵਾਂਗ, ਫਿਰ ਤੁਹਾਨੂੰ ਮੁੜ ਕੇ ਮਿਲਦੇ ਹਾਂ ਇਸ ਐਡ ਤੋਂ ਬਾਅਦ। Are you looking for a reliable legal office that can handle your closing in the most effective manner? If yes, please get in touch with Rakesh Joshi at 416-213-8600. Joshi Law Office provides all the legal advices about real estate law, business law, immigration laws, notarization and affidavits, wills and trust. Give them a call today, 416-213-8600. Are you looking for reliable immigration services? If yes, contact Sukhi Paul at 647-296-4575 or office phone number 905-790-8877. They are located at 219-220 at 7956 Torban Road. It's right at the intersection of Torban Road and Steeles Avenue West. Contact them for all kind of visa services. Are you the breadwinner for your family? Have you ever considered if something were to happen to you, what would happen to your wife, to your children, to your parents? If not, this is the time to call Kamaljeet Bhola at 647-772-1481. She is an amazing insurance advisor working with Beyond Care Insurance Solutions in Brampton, Ontario. Find out what best you can do your family while you can. Do not put this thing off till tomorrow. This could be very, very critical for your family's future. Are you thinking of a career change or adding another one to your portfolio? Well, you are thinking right. Call Sarabjit Luddar at 416-879-3039 from Beyond Care Insurance Solutions. She also deals in life, long-term, travel, critical illness, disability insurance. Give her a call today at 416-879-3039. This is what we can tell you. She will always give you the right advice and help you find out if being an insurance advisor is your piece of cake. Are you thinking to sell your home and are concerned about depreciating values? Don't be. You are in safe hands with Paul Cheema. Call me at 647-333-2273. I ensure safety of your home with electronic lock boxes. Nobody can enter your house without permission from our brokerage, and we provide full detail if needed at any point in time. Once again, Paul Cheema, 647-333-2273. Better call Paul and get moving. Do you want to shop right without burning your pockets? If yes, please visit Monisha Discount Warehouse at 377 Burnhamthorpe Road, East Mississauga, Ontario. They are the best. They have all kind of Indian, Pakistani and other local stuff that you can buy at literally throwaway prices. Contact them at 905-361-0773. Monisha Discount Warehouse. D.P. Jain is a well-known name in the fields of accounting. You can contact him today at his cell number 416-305-0080 or his office number 905-790-9327. Once you start working with him, you will never want to leave him. He is 5-star professional. Call him today. D.P. Jain Professional Corporation. PC24 RE TV is heard over so many different channels. If you want to promote your business for free, call me at 647-333-2273.
You can also send your artwork to contact@paulcheema.com. We are here to be partners in your business success. 647-333-2273. ਇਸ 24 ਆਰ ਟੀਵੀ ਤੁਹਾਡਾ ਫਿਰ ਤੋਂ ਸਵਾਗਤ ਹੈ ਜੀ। ਆਪਾਂ ਗੱਲ ਕਰਕੇ ਹਟੇ ਹਾਂ ਕੈਨੇਡੀਅਨ ਮੌਰਗੇਜ ਟ੍ਰੈਂਡ ਤੋਂ ਦੇ ਹਵਾਲੇ ਨਾਲ ਕਿ ਕੀ ਸਾਡੇ ਇੰਡਸਟਰੀ 'ਚ ਚੱਲ ਰਿਹਾ ਹੈ। ਮੌਰਗੇਜ ਦੇ ਹਵਾਲੇ ਨਾਲ ਕੀ ਬੈਂਕ ਆਫ ਕੈਨੇਡਾ ਇਜ਼ ਇਟ ਗੋਇੰਗ ਟੂ ਪੁੱਟ ਸਟਾਪ ਔਨ ਦ ਇੰਟਰਸਟ ਰੇਟ ਹਾਈਕ। So as far as I understand the report, that this is a conditional scenario. If economy flows in the direction that governing council of Bank of Canada thought it would, then yes, they may put a pause. But if it changes its direction, it doesn't follow the central path that the Bank of Canada is looking at, then absolutely there may be change. Another thing that I got from this report is that it is time Bank of Canada may change its course as compared with United States direction. So they may not necessarily follow the Feds in making rate changes high, and they may veer off this time. While US Feds are expected to increase their rate by 25 basis points, Bank of Canada may possibly put a pause, and many banks expect that the interest rate, the policy rate will come down by end of 2024. And all the 22 banks interviewed, surveyed by Bloomberg, they indicated that yes, it is time Bank of Canada puts a pause. So let us see what happens day after tomorrow when the Bank of Canada makes its policy rate announcement. So at the same time, the economy is moving in a different direction. Addition of 150,000 jobs in January was not something Bank of Canada was looking at. They don't want this increase. Now, we don't have the numbers for February, but this coming Friday, I think it is 10th, we may have another statistics for the employment for the month of February. So now the Canadian employment, as per RBC's report, is notoriously volatile. Notoriously, ठीक है जी, volatile. वो कहते हैं कि 2 साल stop and start of lockdowns have probably added to these challenges. ਲੋਕਾਂ ਨੇ ਜੌਬਾਂ ਛੱਡੀਆਂ, ਲੋਕਾਂ ਨੇ ਜੌਬਾਂ ਚੇਂਜ ਕੀਤੀਆਂ, ਇੰਡਸਟਰੀਜ਼ ਚੇਂਜ ਕੀਤੀਆਂ, ਵਰਕ ਫਰੋਮ ਹੋਮ ਹਾਲੇ ਤੱਕ ਵੀ ਲਾਗੂ ਹੈ। ਕਈ ਇੰਸਟੀਚਿਊਟ ਨੇ ਆਪਣੇ ਫੁੱਟਪ੍ਰਿੰਟ ਚੇਂਜ ਕਰ ਲਿੱਤੇ, ਲੀਜ਼ਿਸ ਛੱਡ ਕੇ ਛੋਟੀਆਂ ਜਗ੍ਹਾ ਤੇ ਚਲੇ ਗਏ ਆ। ਸੋ ਇਹ ਕਹਿੰਦੇ ਇਹ ਨੰਬਰ ਨੂੰ ਟਰੈਕ ਕਰਨਾ ਇੰਨਾ ਸੌਖਾ ਨਹੀਂ। ਇਟ ਇਜ਼ ਵੈਰੀ ਵੋਲਾਟਾਈਲ, ਨੋਟੋਰੀਅਸਲੀ ਵੋਲਾਟਾਈਲ। ਨੋਟੋਰੀਅਸਲੀ ਹੁੰਦਾ ਕਿ ਇਟ ਇਜ਼ ਟੋਟਲੀ ਅਨਪ੍ਰੈਡਿਕਟੇਬਲ। ਸੋ ਫੈਬਰਰੀ ਦਾ ਡੇਟਾ ਜਿਹੜਾ ਹੈਗਾ ਉਹ ਸਾਨੂੰ ਫਰਾਈਡੇ ਨੂੰ ਪਤਾ ਲੱਗੂਗਾ। ਐਂਡ ਲੇਬਰ ਮਾਰਕੀਟ ਡੇਟਾ ਹੈਜ਼ਨਟ ਬੀਨ ਕੁਆਇਟ ਐਜ਼ ਰੋਬਸਟ ਐਜ਼ ਦਾ ਵੋਲੇਟਿਲਿਟੀ ਇਨ ਦਾ ਐਮਪਲੋਇਮੈਂਟ ਇਜ਼। ਜਿਹੜੀਆਂ ਜੌਬ ਵੈਕੈਂਸੀਜ਼ ਹੈਗੀਆਂ ਨੇ ਦੇ ਆਰ ਸਟਿਲ ਵੈਰੀ ਹਾਈ, ਡਿਕਲਾਈਨ ਹੋਈਆਂ ਨੇ ਪਰ ਹਾਲੇ ਵੀ ਬਹੁਤ ਜ਼ਿਆਦਾ ਨੇ ਜੌਬ ਵੈਕੈਂਸੀਜ਼। ਐਂਡ ਦ ਬੈਂਕ ਆਫ ਕੈਨੇਡਾਜ਼ Q4 2022 ਬਿਜ਼ਨਸ ਆਊਟਲੁੱਕ ਸਰਵੇ ਉਹਨਾਂ ਨੇ ਹਿੰਟ ਦਿੱਤਾ ਸੀਗਾ ਕਿ ਸਲੋਅਰ ਹਾਇਰਿੰਗ ਪਲਾਨ ਲਾਗੂ ਕੀਤੇ ਜਾਣ। ਫਿਰ ਥੋੜ੍ਹਾ ਜਿਹਾ ਬ੍ਰੇਕ ਲਗਾ ਲਓ, ਸਾਹ ਲੈ ਲਓ। ਹੁਣ ਗੱਲ ਇਹ ਹੈ ਕਿ ਜਨਵਰੀ ਦੀ ਇੰਪਲੋਇਮੈਂਟ ਡਿਸਪਾਈਟ ਦਿਸ ਬਿਜ਼ਨਸ ਆਊਟਲੁੱਕ ਸਰਵੇ, ਜਨਵਰੀ ਦੀ ਇੰਪਲੋਇਮੈਂਟ ਦੇ ਵਿੱਚ ਗੇਨ ਜਿਹੜੇ ਆ ਬੜੇ ਜ਼ਿਆਦਾ ਹੋਏ ਆ, ਠੀਕ ਹੈ। ਐਂਡ ਬ੍ਰੌਡਲੀ ਬੇਸਡ ਟੂ ਡਿਸਕਾਊਂਟ ਐਂਟਾਇਰਲੀ a 0.43% increase in the preliminary estimate for gross domestic product in the month also pointed to a relatively resilient economic backdrop at the start of 2023 given aggressive earlier Bank of Canada's interest rate hike.
0.3% ਇਨਕਰੀਜ਼ ਇਨ GDP ਦੱਸਿਆ ਗਿਆ। ਕਹਿੰਦੇ ਆ ਕਿ ਵੀ ਲੁੱਕ ਫॉर एम्प्लॉयमेंट ਟੂ ਐਜ slightly higher in February and for the unemployment rate to tick up to a still very low of 5.1%. And RBC continues to expect unemployment to drift higher over the rest of 2023 as the lagged impact of interest rate hikes flow through to household debt payment and weigh on spending and GDP growth. तो लगता है कि ये रेट होर थले आउणगे, ग्रोथ जिहड़ी है GDP ਦੇ ਪੁਆਇੰਟ ਤੇ ਘਟੂਗੀ। बैंक ऑफ कैनेडा जिहड़ा will be looking at signs of resilience in the labor market. It is expected to leave the overnight rate unchanged. Expected, right? Keyword है 100% नहीं गा, रोला ना पाना शुरू कर दो टिकटॉक ਤੇ ਜਾ ਕੇ, ठीक है। द बैंक ऑफ कैनेडा कमिटी टू एक कंडीशनल पॉज गल आप कर चुके हैं जी। दूसरी गल जी ये दी है रिपोर्ट के वो की है कि एक मिनट मैनू लाइन फड़ लैन जिथे मैं जाना है। वो कहते हैं इन्फ्लेशन हैज़ शोन फर्दर साइंस ऑफ मॉडरेट कोर इन्फ्लेशन एज मेजर्ड बाय बैंक ऑफ कैनेडा's preferred indices CPI trim and CPI median continues to show improvement. The breadth of inflation has continued to narrow after peaking last summer. वो कहते हैं ਸਾਨੂੰ ਹਾਲੇ ਵੀ ਲੱਗਦਾ ਹੈ ਕਿ बैंक of Canada will not need to hike interest rate further this year, but that call hinges on whether the previous hikes are enough to slow consumer spending and labor market momentum in the months ahead. ये सारे गल्लां जिहड़ियां ये देखण वालियां। Canadian trade balance likely edged back to a surplus in January. This is something we should be watching in future from a small 0.2 billion deficit in December, and this is largely due to an uptick in the oil prices during that month. Advanced estimate indices indicate motor vehicle production jumped higher in January, which likely buoyed both imports and exports. दूसरे पासे US payroll employment is expected to rise 200,000 in February, still strong but down from an upside surprise of 517,000 jobs in January. The unemployment rate is expected to edge up to 3.5%. US ਦੇ ਵਿੱਚ ਸਾਡੇ ਇੱਥੇ ਹੈਗਾ 5.1%, ਹਾਲੇ ਵੀ ਲੋਐਸਟ ਹੈਗਾ। Job postings have been edging lower, but weekly jobless claims are still low and labor markets remain tight. ਇਹ ਜਿਹੜੀ ਹੈ ਸਾਡੀ ਫਿਊਚਰ ਆਊਟਲੁੱਕ ਹੈਗੀ ਆ, ਇਹ ਦੇਖਣਾ ਪੈਣਾ ਨੰਬਰ ਕਿੱਦਾਂ ਚੱਲ ਰਹੇ ਆ ਕਿੱਦਾਂ ਨਹੀਂ ਚੱਲ ਰਹੇ। ਅਨਐਮਪਲੋਇਮੈਂਟ ਦੀ ਜਿਹੜੀ ਰੇਟ ਹੈਗੀ ਆ ਫਰਾਈਡੇ ਨੂੰ ਜਿਹੜੀ ਕਿ 10 ਤਰੀਕ ਪੈਂਦੀ ਹੈ ਅਨਾਊਂਸ ਕੀਤੀ ਜਾਣੀ ਹੈ ਫੈਬਰਵਰੀ ਦਾ। ਇਹਦੇ ਬਾਰੇ ਸਾਨੂੰ ਪਤਾ ਲੱਗੂਗਾ ਕੀ ਹੈਗਾ। ਕੰਸੈਂਸਸ ਇਹੀ ਹੈ ਕਿ 5.1 ਦੇ ਆਸ-ਪਾਸ ਜਿਹੜੀ ਅਨਐਮਪਲੋਇਮੈਂਟ ਰੇਟ ਰਹੂਗਾ। ਐਮਪਲੋਇਮੈਂਟ ਜਿਹੜੀ ਹੈ RBC 12.0% ਕਾਊਂਟ ਕਰਦਾ ਤੇ ਕੰਸੈਂਸਸ ਜਿਹੜਾ 5%। ਵੈਨਸਡੇ ਨੂੰ 8 ਤਰੀਕ ਬੈਂਕ ਆਫ ਕੈਨੇਡਾ ਦਾ ਰੇਟ ਡਿਸੀਜਨ ਹੋਣਾ ਜੀ। ਦੂਸਰੇ ਪਾਸੇ US ਦੇ ਵਿੱਚ ਜਿਹੜਾ ਟ੍ਰੇਡ ਬੈਲੈਂਸ ਅਨਐਮਪਲੋਇਮੈਂਟ ਰੇਟ ਉਹਨੇ ਫਰਾਈਡੇ 10 ਤਰੀਕ ਨੂੰ ਅਨਾਊਂਸ ਕਰਨਾ ਹੈ। ਇਹ ਸਾਰੀ ਰਿਪੋਰਟ ਜਿਹੜੀ ਹੈ ਤੁਹਾਡੇ ਕੋਲ RBC ਇਕੋਨੋਮਿਕਸ ਦੇ ਹਵਾਲੇ ਨਾਲ ਦਿੱਤੀ ਜਾ ਰਹੀ ਹੈ। ਅਸੀਂ ਤੁਹਾਡੇ ਨਾਲ ਗੱਲ ਕਰਨੀ ਚਾਹਾਂਗੇ ਕਿ ਜਿਹੜੇ ਨੰਬਰਸ ਹੈਗੇ ਆ ਅਦਰ ਦੈਨ ਟੋਰਾਂਟੋ ਰੀਜਨਲ ਰੀਅਲ ਏਸਟੇਟ ਬੋਰਡ ਦੇ, ਉਹਨਾਂ ਦਾ ਕੀ ਇਸ ਵਕਤ ਸਿਸਟਮ ਚੱਲ ਰਿਹਾ, ਕਿਉਂਕਿ ਜਿਹੜਾ ਟਰੈਪ ਦਾ ਸਿਸਟਮ ਹੈ ਉਹ ਕੁਝ ਕੁ ਏਰੀਆਜ਼ ਨੂੰ ਕਵਰ ਕਰਦਾ। ਸਾਡੇ ਕੋਲ ਜਿਹੜੀ ਇਨਫੋਰਮੇਸ਼ਨ ਹੈਗੀ ਆ ਉਸ ਤੋਂ ਥੋੜ੍ਹੀ ਜਿਹੀ ਜ਼ਿਆਦਾ, ਕਿਉਂਕਿ ਬੀਇੰਗ ਏ ਮੈਂਬਰ ਆਫ ਮਿਸਿਸਾਗਾ ਰੀਅਲ ਐਸਟੇਟ ਬੋਰਡ ਸਾਡੇ ਕੋਲ ਡਿਫਰੈਂਟ ਸੈਟਅਪ ਹੈਗੀ ਹੈ ਜਿਹਨੂੰ ਅਸੀਂ ਕਹਿੰਦੇ ਹਾਂ ਮੈਟ੍ਰਿਕਸ ਦੇ ਵਿੱਚ ਕੋਈ 20 ਬਾਈ ਬੋਰਡ ਐਸੋਸੀਏਸ਼ਨ ਦਾ ਡੇਟਾ ਕਲੱਬ ਕੀਤਾ ਜਾਂਦਾ, ਕਿਉਂਕਿ ਇਹ ਬੜਾ ਜ਼ਰੂਰੀ ਹੈ। ਜੇ ਅਸੀਂ ਕਿਸੇ ਕਲਾਇੰਟ ਨੂੰ ਸਰਵਿਸ ਦੇ ਰਹੇ ਹਾਂ ਤਾਂ ਸਾਨੂੰ ਇਹ ਵੀ ਪਤਾ ਹੋਣਾ ਚਾਹੀਦਾ ਕਿ ਸਿਮਿਲਰ ਟਾਈਪ ਆਫ ਹਾਊਸਿੰਗ ਜਿਹੜੀ ਹੈ ਦੂਜੇ ਪਾਸੇ ਕਿੱਦਾਂ ਓਪਰੇਟ ਕਰ ਰਹੀ ਹੈ।
ਉਹਦੇ ਹਿਸਾਬ ਨਾਲ ਜੇ ਅਸੀਂ ਗੱਲ ਕਰੀਏ ਤੇ ਅਸੀਂ ਸਾਰੀ ਪ੍ਰਾਈਸ ਰੇਂਜ ਲੈ ਕੇ ਚੱਲਦੇ ਹਾਂ। ਫਿਲਹਾਲ ਵੀ ਆਰ ਨੋਟ ਮੇਕਿੰਗ ਐਨੀ ਸਿਲੈਕਸ਼ਨ, ਪਰ ਇਸ ਵਕਤ ਅਸੀਂ ਵਾਟਰਲੂ ਰੀਜਨ ਦੀ ਗੱਲ ਕਰਨ ਚੱਲੇ ਹਾਂ। ਵਾਟਰਲੂ ਰੀਜਨ ਦੇ ਵਿੱਚ ਜੋ ਡੇਟਾ ਸਾਡੇ ਕੋਲ ਫੈਬਰਵਰੀ ਦੇ ਮਹੀਨੇ ਦਾ ਅਵੇਲੇਬਲ ਹੈ, ਉਹਦੇ ਹਿਸਾਬ ਨਾਲ ਅਸੀਂ 2 ਕੈਟਾਗਰੀ ਦੇ ਹਾਊਸਿਸ ਪਿਕ ਕੀਤੇ ਫਿਲਹਾਲ, ਜਿਹੜੇ 2000 ਤੋਂ 2500 ਸਕੁਅਰ ਫੁੱਟ ਦੇ ਹੈ ਤੇ ਜਾਂ ਫਿਰ 2500 ਸਕੁਅਰ ਫੁੱਟ ਤੋਂ ਉੱਪਰ ਦੇ ਹੈਗੇ ਆ। ਐਂਡ ਵੀ ਆਰ ਟਾਕਿੰਗ ਅਬਾਊਟ ਆਲ ਪ੍ਰੋਪਰਟੀ ਟਾਈਪ, ਆਲ ਇਹਦੇ ਸੈਮੀ ਵੀ ਆ ਗਏ, ਸਿੰਗਲ ਫੈਮਿਲੀ ਡੀਟੈਚਡ ਵੀ ਆ ਗਏ, ਟਾਊਨ ਹੋਮਸ ਵੀ ਆ ਗਏ, ਕੰਡੋਮੀਨੀਅਮਸ ਵੀ ਆ ਗਏ। ਸਾਰੇ ਰਲਾ ਮਿਲਾ ਕੇ ਆਪਾਂ ਗੱਲ ਕਰਦੇ ਹਾਂ ਕਿ ਜਿਹੜੇ ਬੈਡਰੂਮਸ ਅਸੀਂ ਲੈ ਕੇ ਚੱਲ ਰਹੇ ਹਾਂ ਇਸ ਵਕਤ, ਜਾਂ 3 ਹੋਣ ਤੇ ਜਾਂ ਹੋਣ 4। ਇਸ ਹਵਾਲੇ ਨਾਲ ਜੇ ਅਸੀਂ ਦੇਖੀਏ ਤਾਂ ਫੈਬਰਵਰੀ 2023 ਦਾ ਜਿਹੜਾ ਡੇਟਾ ਇਹ ਸੁਜੈਸਟ ਕਰਦਾ that for all price range, for all property, for 2000 square feet upward, 3 bedrooms to 4 bedrooms and above, ਉਹਨਾਂ ਦਾ ਜਿਹੜਾ ਮੀਡੀਅਨ ਪ੍ਰਾਈਸ ਹੈ ਇਸ ਵਕਤ ਉਹ ਜਾ ਰਿਹਾ ਜੀ, ਉਹ ਗਿਆ ਫਰਵਰੀ ਦੇ ਵਿੱਚ $9,45,000, $945,000 in the Waterloo region। ਅਸੀਂ ਉਹਨੂੰ ਸਪਲਿਟ ਡਾਊਨ ਨਹੀਂ ਕੀਤਾ। ਸੋ ਵਾਟਰਲੂ ਰੀਜਨ ਦੇ ਵਿੱਚ ਅਸੀਂ ਗੱਲ ਕੀਤੀ ਹੈ, ਕਿਚਨਰ ਹੋ ਗਿਆ, ਵਾਟਰਲੂ ਹੋ ਗਿਆ, ਸਿਟੀਜ਼ ਆ ਗਈਆਂ। ਸੋ ਵਾਟਰਲੂ ਕਿਚਨਰ ਰੀਜਨ ਦੇ ਵਿੱਚ ਇਹ ਜਿਹੜਾ ਹੈਗਾ $945,000, ਜਿਹੜਾ ਕਿ ਪਿਛਲੇ ਸਾਲ ਦੇ ਨਾਲੋਂ ਤਕਰੀਬਨ 26.9% ਬਿਲੋ ਹੈ ਮੀਡੀਅਨ ਪ੍ਰਾਈਸ। ਮੀਡੀਅਨ ਪ੍ਰਾਈਸ ਤੁਹਾਨੂੰ ਬੜੀ ਵਾਰੀ ਦੱਸਿਆ ਕਿ ਮੀਡੀਅਨ ਪ੍ਰਾਈਸ ਦਾ ਪ੍ਰਾਈਸ where most of action happens। Average price ਜੇ ਲੈ ਕੇ ਚੱਲੀਏ of all price ranges, all housing types, only 2000 square feet ਤੋਂ ਉੱਪਰ ਚੱਲੀ ਜੇ ਆਪਾਂ, ਸਾਡੇ ਕੋਲ ਐਵਰੇਜ ਪ੍ਰਾਈਸ ਜਿਹੜਾ ਆਉਂਦਾ $1,23,229। ਇਹ ਕੋਈ 25% ਡ੍ਰੌਪਡ ਹੈ ਪਿਛਲੇ ਸਾਲ ਦੇ ਨਾਲ। ਐਵਰੇਜ ਮੀਡੀਅਨ 945, ਐਵਰੇਜ ਜਿਹੜਾ ਹੈਗਾ ਉਹ ਹੈਗਾ ਜੀ $1,23,229 ਐਵਰੇਜ ਪ੍ਰਾਈਸ। ਜੇ ਅਸੀਂ ਇਹਨੂੰ ਥੋੜ੍ਹਾ ਜਿਹਾ ਹੋਰ ਲਿਬਰਲ ਕਰ ਦਈਏ, ਅਸੀਂ ਸਾਈਜ਼ ਦੀ ਗੱਲ ਹੀ ਨਾ ਕਰੀਏ, ਸਾਰੇ ਸਾਈਜ਼ ਚੱਕ ਲਈਏ, ਅਸੀਂ ਬੈਡਰੂਮ ਦੀ ਵੀ ਗੱਲ ਨਾ ਕਰੀਏ, ਸਾਰੇ ਬੈਡਰੂਮ ਚੱਕ ਲਈਏ, ਤੇ ਇਹ ਐਕਸਪੈਂਡਡ ਡਾਟਾ ਜਿਹੜਾ ਹੈਗਾ ਉਹ ਇੰਨਾ ਰਿਪਰੈਜ਼ੈਂਟੇਟਿਵ ਨਹੀਂ ਗਾ, ਪਰ ਫਿਰ ਵੀ just for the sake of talking, for all type of price range, for all kind of housing, single, semi, townhome, condominiums, all sizes, 1500 ਤੋਂ ਉੱਪਰ ਜਿਹੜੇ ਵੀ ਹੈਗੇ ਆ, all bedroom ਭਾਵੇਂ 1 ਹੋਏ 2 ਹੋਏ ਜਾਂ 5 ਤੋਂ ਉੱਪਰ ਹੋਣ, ਐਵਰੇਜ ਪ੍ਰਾਈਸ ਜਿਹੜਾ $7,59,036। but this data means nothing। it is really critical that we drill it down further। ਜੇ ਡਰਿਲ ਡਾਊਨ ਕਰਾਂਗੇ ਤਾਂ ਮੈਂ ਹੁਣ ਸਿੰਗਲ ਫੈਮਿਲੀ ਲੈਣ ਲੱਗਾ। ਸਿੰਗਲ ਫੈਮਿਲੀ ਹਾਊਸ ਪ੍ਰਾਈਸ ਰੇਂਜ ਨਹੀਂ ਆਪਾਂ ਟੱਚ ਕਰਦੇ, 1500 ਸਕੁਅਰ ਫੁੱਟ। ਚਲੋ 1 ਬੈਡਰੂਮ ਤੋਂ ਲੈ ਲੈਂਦੇ ਹਾਂ, ਸਾਡੇ ਕੋਲ ਡੇਟਾ ਹੀ ਨਹੀਂ ਹੈਗਾ। 2 ਬੈਡਰੂਮ ਦਾ ਲੈ ਲੈਂਦੇ ਹਾਂ ਤਾਂ 2 ਬੈਡਰੂਮ ਦੇ ਜਿਹੜੇ ਡੀਟੈਚਡ ਹਾਊਸਿਸ ਹੈਗੇ ਆ 1500 ਸਕੁਅਰ ਫੁੱਟ ਜਾਂ ਉਸ ਤੋਂ ਘੱਟ ਡੇਟਾ ਵਾਲੇ ਸਕੁਅਰ ਫੁੱਟ ਵਾਲੇ, ਉਹਨਾਂ ਦਾ ਐਵਰੇਜ ਜਿਹੜਾ ਪ੍ਰਾਈਸ ਹੈ ਇਸ ਵਕਤ $5,60,407 ਦੱਸਿਆ ਗਿਆ। $5,60,407, ਜਿਹੜਾ ਕਿ ਪਿਛਲੇ ਸਾਲ ਨਾਲੋਂ ਤਕਰੀਬਨ 30% ਡ੍ਰੌਪ ਹੈ। ਹੁਣ ਅਸੀਂ ਕਹਿੰਦੇ ਹਾਂ ਕਿ ਨਹੀਂ ਯਾਰ, ਅਸੀਂ 2 ਬੈਡਰੂਮ ਨਹੀਂ, 3 ਬੈਡਰੂਮ ਦਾ ਡਾਟਾ ਦੇਖਣਾ ਕੀ ਹੈ। 1500 ਸਕੁਅਰ ਫੁੱਟ ਤੋਂ ਥੱਲੇ ਹੋਏ 3 ਬੈਡਰੂਮ ਉਹਦੇ 'ਚ ਹੋਣ, ਪਰ ਹੋਵੇ ਡੀਟੈਚਡ, ਉਹਦਾ ਰੇਟ ਦਿਖ ਰਿਹਾ ਕੋਈ $6,63,205, ਜਿਹੜਾ ਕਿ ਤਕਰੀਬਨ 25% ਘੱਟ ਹੈ। ਹੁਣ ਸੌਰੀ, ਇਹ 3 ਬੈਡਰੂਮ ਦੀ ਗੱਲ ਕੀਤੀ ਹੈ, 2 ਬੈਡਰੂਮ ਦੀ ਆਪਾਂ ਗੱਲ ਕਰ ਚੁੱਕੇ ਹਾਂ। ਤੇ ਹੁਣ ਆਪਾਂ ਕਰੀਏ 4 ਬੈਡਰੂਮ, ਸਿਰਫ 1500 ਸਕੁਅਰ ਫੁੱਟ ਤੱਕ ਦੇ 4 ਬੈਡਰੂਮ ਡੀਟੈਚਡ, $7,66,256 ਦਾ ਐਵਰੇਜ ਪ੍ਰਾਈਸ ਆ। ਪਰ ਇਹੀ ਰੇਂਜ ਦੇ ਵਿੱਚ the median price is $760,000
$200. So it's not a huge gap. So when people are buying detached homes which are up to 1500 square feet, they are paying between 760 to $767,000. ठीक है जी. So it is important to understand this data. New listings have gone down by 67.5% ਇਹਨਾਂ ਮਕਾਨਾਂ ਦੀਆਂ 13 ਲਿਸਟਿੰਗਾਂ ਸੀਗੀਆਂ ਫੈਬਰਵਰੀ ਦੇ ਵਿੱਚ. ਜਿਹੜੇ ਮਕਾਨ ਵਿਕਣ ਲਈ ਇਸ ਵਕਤ ਹੈਗੇ ਆ 11 ਮਕਾਨ ਅਵੇਲੇਬਲ ਆ. ਸੇਲਾਂ ਜਿਹੜੀਆਂ ਹੋਈਆਂ ਫੈਬਰਵਰੀ ਦੇ ਵਿੱਚ ਸਿਰਫ ਹੋਈਆਂ 9 ਸੇਲਾਂ ਫੈਬਰਵਰੀ 'ਚ ਹੋਈਆਂ ਅਤੇ ਉਹਨਾਂ ਦੀ ਜਿਹੜੀ ਮਾਰਕੀਟ ਉੱਤੇ ਸਿਰਫ 5 ਦਿਨ ਰਹੇ. 5 days in the market. ਸੋ ਕਿੰਨੀ ਸਪਲਾਈ ਪਈ ਆ ਉੱਥੇ ਇਸ ਪ੍ਰਾਈਸ ਰੇਂਜ ਦੇ ਵਿੱਚ, ਜਿਹੜੇ ਇਸ ਸਕੁਏਅਰ ਫੁੱਟ ਦੇ ਵਿੱਚ, ਉਹ ਹੈਗੀ ਆ 1 ਮਹੀਨੇ ਤੋਂ ਘੱਟ ਦੀ ਸਪਲਾਈ. ਅਤੇ ਉਹਦੇ 'ਚ ਜਿਹੜੀ ਹੈ ਐਵਰੇਜ ਕਿੰਨਾ ਪਰਸੈਂਟੇਜ 'ਤੇ ਵਿਕੇ ਮਕਾਨ, ਸਾਰੇ ਮਕਾਨ 1500 ਸਕੁਏਅਰ ਫੁੱਟ ਤੱਕ ਦੀ ਸਕੁਏਅਰ ਫੁਟੇਜ 'ਤੇ ਸਿੰਗਲ ਫੈਮਿਲੀ ਡੀਟੇਲਡ ਹੋਮ 107% ਆਸਕਿੰਗ ਪ੍ਰਾਈਸ 'ਤੇ ਵਿਕੇ. ਮਲਟੀਪਲ ਆਫਰ ਵਿਕੇ ਆ ਇਨ ਵਾਟਰਲੂ ਰੀਜਨ. ਸੋ ਲਿਸਟ ਪ੍ਰਾਈਸ ਇੱਕ ਤਾਂ ਹੈਗਾ ਓਰੀਜਨਲ ਪ੍ਰਾਈਸ ਪਹਿਲਾਂ ਘੱਟ ਸੀਗਾ, ਫਿਰ ਉਹਨੂੰ ਲਿਸਟ ਕੀਤਾ. ਜੇ ਲਿਸਟ ਪ੍ਰਾਈਸ 'ਤੇ ਲੈ ਕੇ ਚੱਲੀਏ 106%. ਕਈਆਂ ਨੇ ਪਹਿਲਾਂ ਘੱਟ ਕੀਤੇ ਸੀ ਫਿਰ ਵਧਾ ਦਿੱਤੇ. ਅਤੇ ਪ੍ਰਾਈਸ ਪਰ ਸਕੁਏਅਰ ਫੁੱਟ ਤਕਰੀਬਨ $585 $84 ਅਤੇ ਕੋਈ 6,08,96,300 ਦੀ ਟ੍ਰਾਂਜੈਕਸ਼ਨ ਹੋਈ ਹੈ. ਐਸਾ ਰਹਾ. ਠੀਕ ਹੈ. ਇਹ ਡੇਟਾ ਜਿਹੜਾ ਤੁਹਾਡਾ ITSO ਵੱਲੋਂ ਪ੍ਰਵੇਸ਼ ਕੀਤਾ ਜਾ ਰਿਹਾ. ITSO ਇਨਫੋਰਮੇਸ਼ਨ ਟੈਕਨੀਕਲ ਸਿਸਟਮਸ ਆਫ ਓਨਟਾਰੀਓ ITSO, ਉਹਨਾਂ ਦੇ ਹਵਾਲੇ ਨਾਲ ਇਹ ਡੇਟਾ ਤੁਹਾਡੇ ਨਾਲ ਸ਼ੇਅਰ ਕੀਤਾ ਜਾ ਰਿਹਾ. ਹੁਣ ਤੁਸੀਂ ਕਹੋਗੇ ਯਾਰ 1500 ਸਕੁਏਅਰ ਫੁੱਟ ਤਾਂ ਠੀਕ ਹੈ, ਪਰ ਮੇਰੀ ਜਿਹੜੀ ਡਿਮਾਂਡ ਆ ਉਹ ਵੱਡੀ ਹੈ, ਪਰ ਮੈਂ ਲੈਣਾ ਵਾਟਰਲੂ ਰੀਜਨ 'ਚ ਹੈ. ਵਾਟਰਲੂ ਰੀਜਨ ਦੇ ਵਿੱਚ ਜੇ ਅਸੀਂ 1500 ਤੋਂ 2000 ਸਕੁਏਅਰ ਫੁੱਟ ਚੱਲ ਜਾਈਏ, 3 ਬੈਡਰੂਮ ਐਡ ਕਰ ਲਈਏ, ਜੇ 3 ਬੈਡਰੂਮ ਦਾ ਜਿਹੜਾ ਰੇਟ ਚੱਲਦਾ ਉੱਥੇ ਐਵਰੇਜ, ਉਹ ਤੁਹਾਡੇ ਸਾਹਮਣੇ ਹੁਣੇ ਪੇਸ਼ ਹੋਣ ਲੱਗਾ. 3 ਬੈਡਰੂਮ ਦਾ ਸਿੰਗਲ ਫੈਮਿਲੀ ਡੀਟੈਚਡ ਹੋਮ ਜਿਹੜਾ ਕਿ 1500 ਤੋਂ 2000 ਸਕੁਏਅਰ ਫੁੱਟ ਦੇ ਵਿੱਚ ਹੈਗਾ, ਉਹਦਾ ਐਵਰੇਜ ਪ੍ਰਾਈਸ ਇਸ ਵਕਤ 7,97,602 ਹੈ. ਪਹਿਲਾਂ ਆਪਣੇ ਕੋਲ ਸੀਗਾ 760. 30,000 ਦਾ ਫਰਕ ਆ ਜੇ ਤੁਸੀਂ 1500 ਤੋਂ 2000 ਸਕੁਏਅਰ ਫੁੱਟ ਜਾਂਦੇ ਹੋ. ਅਤੇ ਜਿਹੜਾ ਮੀਡੀਅਨ ਪ੍ਰਾਈਸ ਆ ਉਹ 7,99,000 ਦੇ ਪਾਸ ਆ. ਮਤਲਬ ਐਵਰੇਜ ਦੇ ਨਾਲੋਂ ਵੀ ਜ਼ਿਆਦਾ. ਮਤਲਬ ਕੀ ਹੈ, ਇਹ ਜਿਹੜੇ ਲਿਸਟ ਪ੍ਰਾਈਸ ਦੇ ਨਾਲ 102.5% ਔਨ ਐਨ ਐਵਰੇਜ ਵਿਕ ਰਹੇ ਹੈ. ਆਸਕਿੰਗ ਤੋਂ 102.5% ਉੱਪਰ ਮਕਾਨ ਵਿਕ ਰਿਹਾ ਬਾਬਿਓ. ਸੋ ਇਹ ਸੋਚਣ ਵਾਲੀ ਗੱਲ ਆ. ਜਿਹੜੇ ਕਹਿੰਦੇ ਕਿ ਮਾਰਕੀਟ ਹੱਲ ਪੈ ਗਈ, ਇਟ ਇਜ਼ ਗੋਇੰਗ ਟੂ ਚੇਂਜ ਇਨ ਏ ਬਿਗ ਵੇ. ਜੇ ਤੁਹਾਨੂੰ ਰਿਪੋਰਟ ਈਮੇਲ ਚਾਹੀਦੀ ਹੈ ਤਾਂ ਤੁਸੀਂ ਮੈਨੂੰ ਆਪਣਾ ਈਮੇਲ ਐਡਰੈਸ ਮੈਸੇਜ ਕਰ ਦਿਓ. ਅਤੇ ਮੇਰਾ ਈਮੇਲ ਜਿਹੜਾ ਹੈਗਾ contact paulcheema@paulcheema.com ਹੈ ਜੀ. PAULCHEEMA. ਜਦੋਂ ਵੀ ਤੁਸੀਂ ਇਹ ਪ੍ਰੋਗਰਾਮ ਦੇਖੋਗੇ ਸਾਨੂੰ ਤੁਸੀਂ ਜ਼ਰੂਰ ਕਾਲ ਕਰਿਓ ਕਿ ਅਸੀਂ ਤੁਹਾਡਾ ਪ੍ਰੋਗਰਾਮ ਦੇਖ ਰਹੇ ਹਾਂ, ਸਾਨੂੰ ਇਹਦੇ 'ਤੇ ਜਾਣਕਾਰੀ ਹੋਰ ਚਾਹੀਦੀ ਹੈ. ਵੀ ਵਿਲ ਬੀ ਮੋਰ ਦੈਨ ਹੈਪੀ to help you with all this information. It's really important that you know where we're coming from. ਠੀਕ ਹੈ ਜੀ. ਸੋ ਇਹ ਡੇਟਾ ਜਿਹੜਾ ਤੁਹਾਨੂੰ ਕਿਚਨ ਵਾਟਰਲੂ ਦਾ ਅਸੀਂ ਪੇਸ਼ ਕੀਤਾ, ਜਿਹੜਾ ਕਿ ਮੇਰੇ ਹਿਸਾਬ ਨਾਲ ਬੜਾ ਹੀ ਯੂਜ਼ਫੁਲ ਹੈ, ਲਾਹੇਵੰਦ ਆ. ਜਿਹੜੇ ਸਾਡੇ ਭਰਾ ਬੰਧੂ ਉਸ ਇਲਾਕੇ 'ਚ ਖਰੀਦਣਾ ਚਾਹੁੰਦੇ ਆ, ਮੈਂ ਕਿਚਨ ਵਾਟਰਲੂ ਨੂੰ ਸਰਵ ਕਰਦਾ ਜੀ. ਤੁਸੀਂ ਮੈਨੂੰ ਰੀਚ ਆਊਟ ਕਰ ਲਿਓ, ਤੁਹਾਨੂੰ ਅਸੀਂ ਜਿੰਨੀ ਵੀ ਵਧੀਆ ਇਨਫੋਰਮੇਸ਼ਨ ਹੋਊਗੀ ਜ਼ਰੂਰ ਦੇਵਾਂਗੇ, ਕਿਉਂਕਿ ਇਹੀ ਸਾਡਾ ਮੇਜਰ ਕੰਮ ਆ, ਟੂ ਕੀਪ ਯੂ ਅਪਡੇਟਿਡ, ਟੂ ਕੀਪ ਯੂ ਇਨਫੋਰਮਡ. ਹੁਣ ਜੇ ਤੁਸੀਂ 2000 ਤੋਂ 2500 ਸਕੁਏਅਰ ਫੁੱਟ ਦਾ ਮਕਾਨ ਕਿਚਨ ਔਰ ਵਾਟਰ 'ਚ ਲੈਣਾ ਚਾਹੁੰਦੇ ਹੋ, ਤਾਂ ਜੇ 3 ਬੈਡਰੂਮ ਦਾ ਲੈਣਾ ਚਾਹੁੰਦੇ ਹੋ ਤਾਂ ਉਹਦਾ ਜਿਹੜਾ ਐਵਰੇਜ ਪ੍ਰਾਈਸ ਇਸ ਵਕਤ ਹੈਗਾ ਉਹ ਆਇਆ ਜੀ 8,14,000
239। 7,60,000 ਸੀਗਾ ਆਪਣਾ ਮੀਡੀਅਨ ਪ੍ਰਾਈਸ, 1500 ਥੱਲੇ ਡੀਟੈਚ 3 ਬੈਡਰੂਮ ਦਾ। 1502,000 ਸਕੁਅਰ ਫੁੱਟ ਦੇ ਵਿੱਚ ਪ੍ਰਾਈਸ ਨਿਕਲਿਆ ਸੀਗਾ 7,99,000, 8 ਲੱਖ। ਹੁਣ ਜੇ ਅਸੀਂ 2025 ਦੇ ਵਿੱਚ ਚਲੇ ਜਾਂਦੇ ਆ, ਉਹੀ ਕੀਮਤ ਜਿਹੜੀ ਆ ਉਹ ਚਲ ਗਈ 8,14,239 ਤੇ ਜੇ ਅਸੀਂ ਮੀਡੀਅਨ ਪ੍ਰਾਈਸ ਦੇਖੀਏ ਤਾਂ ਮੀਡੀਅਨ ਪ੍ਰਾਈਸ ਜਿਹੜਾ 8,21,000 ਹੈ। 8,21,000 ਜ਼ਿਆਦਾ ਟ੍ਰਾਂਜੈਕਸ਼ਨ ਇਸ ਰੇਂਜ ਹੋਈਆਂ, ਪਰ ਐਵਰੇਜ ਜਿਹੜਾ ਸੀਗਾ 8,14 ਸੀਗਾ। ਮਤਲਬ ਇਹ ਹੈ ਕਿ ਭਾਈ ਲੋਕੀ ਜ਼ਿਆਦਾ ਪੈਸੇ ਪੇ ਕਰਦੇ ਆ। ਕਿੰਨੇ ਪੇ ਕਰਦੇ ਆ? ਲਿਸਟਿੰਗ ਪ੍ਰਾਈਸ ਦਾ ਐਵਰੇਜ 103%। ਅਗੇਨ ਮਲਟੀਪਲ ਦੇ ਵਿੱਚ ਜਾ ਰਹੇ ਆ। ਹੁਣ ਤੁਸੀਂ ਪੁੱਛੋਗੇ ਜੀ ਕਿੰਨੇ ਕੁ ਦਿਨ ਲੱਗਦੇ ਆ ਮਕਾਨ ਵਿਕਣ ਵਾਸਤੇ? ਕਿਚਨ ਵਾਟਰ ਲੋਰੀਜਨ ਦੇ ਵਿੱਚ ਤੇ 9 ਕੁ ਦਿਨ ਦੇ ਵਿੱਚ ਸੇਲਾਂ ਹੋ ਰਹੀਆਂ। ਸਪਲਾਈ ਉੱਥੇ ਹਾਲੇ ਵੀ ਜਿਹੜੀ ਹੈ 1 ਮਹੀਨੇ ਤੋਂ ਥੋੜ੍ਹੀ ਆ, 1 ਮਹੀਨੇ ਤੋਂ ਥੋੜ੍ਹੀ ਆ ਬਾਬਿਓ। ਇਸ ਕਰਕੇ ਓਰੀਜਨਲ ਪ੍ਰਾਈਸ ਦਾ 103%, 103.5% ਓਰੀਜਨਲ ਪ੍ਰਾਈਸ ਦਾ। ਇਹ ਸੇਲਾਂ ਜਿਹੜੀਆਂ ਉੱਥੇ ਹੋਈਆਂ ਨੇ ਇਸ ਵਕਤ 26 ਸੇਲਾਂ ਹੋਈਆਂ ਵਾਟਰ ਲੋਰੀਜਨ ਦੇ ਵਿੱਚ। ਵਾਟਰ ਲੋਰੀਜਨ ਦੇ 26 ਸੇਲਾਂ ਹੋਈਆਂ 3 ਬੈਡਰੂਮ। ਜੇ ਆਪਾਂ 4 ਬੈਡਰੂਮ ਦੀ ਗੱਲ ਕਰਦੇ ਹਾਂ, ਜਿਹੜੇ ਕਿ 2000 ਤੋਂ 2500 ਸਕੁਅਰ ਫੁੱਟ ਦੇ ਵਿੱਚ ਆਉਂਦੇ ਆ, ਉਹਨਾਂ ਦਾ ਜਿਹੜਾ 43 ਦਿਨ ਦੇ ਵਿੱਚ 43 ਸੇਲਾਂ ਹੋਈਆਂ। 43 ਸੇਲਾਂ ਜਿਹੜੀਆਂ 10 ਦਿਨਾਂ 'ਚ ਹੋਈਆਂ ਤੇ ਐਵਰੇਜ ਸੇਲ ਪ੍ਰਾਈਸ ਜਿਹੜਾ ਉੱਥੋਂ ਦਾ ਹੈਗਾ 9,06,360 ਜਿਹੜਾ ਕਿ ਪਿਛਲੇ ਸਾਲ ਨਾਲੋਂ 25% ਘੱਟ ਆ, ਪਰ ਦੈਟਸ ਓਕੇ। 9,06,000 ਪਰ ਮੀਡੀਅਨ ਪ੍ਰਾਈਸ 8,75 ਆ। ਹੁਣ ਜੇ ਮੀਡੀਅਨ ਪ੍ਰਾਈਸ 8,75 ਆ, ਇਹਦਾ ਮਤਲਬ ਹੈ ਕਿ ਇਹ ਜਿਹੜੀਆਂ ਪਰਸੈਂਟ ਆਫ ਲਿਸਟ ਪ੍ਰਾਈਸ ਜਿਹੜਾ ਹੈਗਾ ਉਹ ਹਾਲੇ ਵੀ ਹਾਈ ਹੈ, 102% ਦੇ ਉੱਤੇ। ਮੀਡੀਅਨ ਜਿਹੜਾ ਉਹ ਪੂਰਾ ਵੀ 100% ਸੈਲ ਹੋ ਰਹੀ ਹੈ ਤੇ ਕੋਈ ਤਕਰੀਬਨ ਤੁਹਾਨੂੰ ਜਿਵੇਂ ਦੱਸਿਆ 10 ਦਿਨਾਂ ਦੇ ਵਿੱਚ ਇਹ ਵਿਕ ਰਹੇ ਆ ਮਕਾਨ। ਤੇ ਪਰ ਸਕੁਅਰ ਫੁੱਟ ਦੇ ਵਿੱਚ ਫੰਡਾ ਤਾਂ ਕੋਈ ਨਹੀਂ ਗਾ, ਪਰ ਅੰਦਾਜ਼ਨ $400 ਪਰ ਸਕੁਅਰ ਫੁੱਟ ਦਾ ਰੇਟ ਨਿਕਲਦਾ 4 ਬੈਡਰੂਮ ਦਾ 2001 ਤੋਂ 2500 ਸਕੁਅਰ ਫੁੱਟ ਦੇ ਵਿੱਚ। ਹੁਣ ਅਸੀਂ ਗੱਲ ਕਰੀਏ 2500 ਤੋਂ ਉੱਪਰ ਸਕੁਅਰ ਫੁੱਟ ਦੀ ਸਿੰਗਲ ਫੈਮਿਲੀ ਹੋਮਸ ਦੀ ਡੀਟੇਲਸ ਦੀ। ਉਹਨਾਂ ਦੀ ਜਿਹੜੀ ਕੀਮਤ ਇਸ ਵਕਤ ਨਿਕਲ ਰਹੀ ਹੈ ਔਨ ਐਨ ਐਵਰੇਜ, ਉਹ ਆ ਰਹੀ ਹੈ, ਰੱਬ ਤੁਹਾਡਾ ਭਲਾ ਕਰੇ, 12,60,000 ਦੇ ਕਰੀਬ। ਪਿਛਲੇ ਸਾਲ ਦੇ ਨਾਲੋਂ ਇਹ ਹਾਲੇ ਵੀ 5.7% ਘੱਟ ਹੈ। ਬੈਸਟ ਟਾਈਮ ਆ ਪ੍ਰੋਪਰਟੀ ਬਾਏ ਕਰਨ ਦਾ। ਪਰਸੈਂਟੇਜ ਸੇਲ ਕਿੰਨੀ ਹੋ ਰਹੀ ਹੈ? ਤਕਰੀਬਨ ਜਿੰਨੇ ਦਾ ਲੱਗਦਾ ਉਹਨਾਂ ਦਾ ਵਿਕ ਜਾਂਦਾ। ਠੀਕ ਹੈ, ਪਰ ਸਕੁਅਰ ਫੁੱਟ ਦਾ ਤੁਕ ਨਹੀਂ ਬਣਦਾ, ਪਰ ਠੀਕ ਹੈ ਡੇਟਾ ਹੈਗਾ 350 ਪਰ ਸਕੁਅਰ ਫੁੱਟ। ਇਸ ਵਕਤ ਉੱਥੇ ਕੋਈ 1.5 ਕੁ ਮਹੀਨੇ ਦੇ ਇਨਵੈਂਟਰੀ ਅਵੇਲੇਬਲ ਹੈ ਕਿਚਨ ਔਰ ਵਾਟਰ ਦੇ ਵਿੱਚ। ਜੇ ਤੁਸੀਂ ਮਕਾਨ ਖਰੀਦਣਾ ਚਾਹੁੰਦੇ ਹੋ ਕਾਲ ਕਰ ਲਿਓ ਤੇ ਮੈਂ ਤੁਹਾਡੀ ਸ਼ੋਇੰਗ ਅਰੇਂਜ ਕਰ ਸਕਦਾ। ਮੀਡੀਅਨ ਪ੍ਰਾਈਸ ਜਿਹੜਾ ਉਹ 11.5 ਲੱਖ ਦੇ ਕੋਲ ਆ, ਮੀਨਸ 1.150 ਤੇ ਜਿਹੜਾ ਐਵਰੇਜ ਪਰਸੈਂਟੇਜ ਆਫ ਸੇਲ ਲਿਸਟ ਪ੍ਰਾਈਸ ਹੈਗਾ ਉਹ 102% ਦੇ ਆਸ-ਪਾਸ ਹੈ। ਤੇ ਇਹ ਮਕਾਨ ਜਿਹੜੇ ਆ 9 ਦਿਨਾਂ ਦੇ ਵਿੱਚ ਵਿਕ ਰਹੇ ਹੈ। ਇਹ ਸਿਰਫ ਤੇ ਸਿਰਫ ਸਿੰਗਲ ਫੈਮਿਲੀ ਦੀ ਆਪਾਂ ਗੱਲ ਕੀਤੀ ਹੈ। ਜੇ ਅਸੀਂ ਹੁਣ ਇਹਦੇ 'ਚ ਸੈਮੀ ਵਾਰਡ ਦੀਏ ਤਾਂ ਸੈਮੀ ਜਿਹੜੇ ਹੈਗੇ ਆ ਸਾਡੇ ਕੋਲ 25 ਸਕੁਅਰ ਫੁੱਟ ਤੋਂ ਉੱਪਰ ਕੋਈ ਸੇਲ ਨਹੀਂ ਹੈਗੀ। 2000 ਤੋਂ 25 ਸਕੁਅਰ ਫੁੱਟ ਦੇ ਵਿੱਚ 4 ਬੈਡਰੂਮ ਵਾਲੇ ਸੈਮੀ ਜਿਹੜੇ ਹੈਗੇ ਆ ਉਹ ਤਕਰੀਬਨ 8 ਦਿਨਾਂ ਦੇ ਅੰਦਰ ਵਿਕਦੇ ਗਏ। ਐਵਰੇਜ ਪ੍ਰਾਈਸ ਉਹਨਾਂ ਦਾ 8,02,750, 24.7% ਪਿਛਲੇ ਸਾਲ ਨਾਲੋਂ ਘਟਿਆ। ਪਰ ਮੀਡੀਅਨ ਕੀਮਤ ਇਹਦੀ ਜਿਹੜੀ ਆ ਤਕਰੀਬਨ ਉਹਦੇ ਨੇੜੇ ਆ 798, ਇਹਦਾ ਫਰਕ ਨਹੀਂ ਗਾ। ਪਰ ਜ਼ਿਆਦਾਤਰ ਮਕਾਨ ਤੁਹਾਨੂੰ ਸੈਮੀ ਮਿਲਣਗੇ 1500 ਤੋਂ 2000 ਸਕੁਅਰ ਫੁੱਟ ਦੀ ਰੇਂਜ ਦੇ ਵਿੱਚ ਤੇ ਉਹਨਾਂ ਦਾ ਜਿਹੜਾ ਐਵਰੇਜ ਪ੍ਰਾਈਸ ਹੈਗਾ 7 ਲੱਖ ਤੋਂ 3 ਦੇ ਵਿਚਕਾਰ ਆ। ਪਰ ਮੀਡੀਅਨ ਪ੍ਰਾਈਸ ਜਿਹੜਾ ਉਹਨਾਂ ਦਾ 7,50,000। ਸੋ ਦੇਖੋ 7,02,000 ਐਵਰੇਜ ਪ੍ਰਾਈਸ ਆ, ਪਰ ਜ਼ਿਆਦਾਤਰ ਐਕਸ਼ਨ ਜਿਹੜਾ ਹੋ ਰਿਹਾ 7.5 ਲੱਖ ਦੀ ਰੇਂਜ ਹੋ ਰਿਹਾ। ਪ੍ਰਾਈਸ ਪਰ ਸਕੁਅਰ ਫੁੱਟ ਜਿਹੜਾ ਅਸੀਂ ਨਹੀਂ ਗੱਲ ਕਰਾਂਗੇ। ਐਵਰੇਜ ਤੌਰ ਦੇ ਉੱਤੇ 103.5% ਦੇ ਉੱਤੇ ਮਕਾਨ ਵਿਕ ਰਹੇ ਆ
मीडियन प्राइस ਜਿਹੜਾ 102.5% ਹੈਗਾ ਐਵਰੇਜ ਆਫ ਆਸਕਿੰਗ। ਤਕਰੀਬਨ 11 ਦਿਨਾਂ ਦੇ ਵਿੱਚ ਮਕਾਨ ਸਾਫ਼। ਸੋ ਸਾਡੇ ਕੋਲ ਡੇਟਾ ਹੋਰ ਬਹੁਤ ਜ਼ਿਆਦਾ ਹੈ। ਤੁਸੀਂ ਕੀ ਖਰੀਦਣਾ ਚਾਹੁੰਦੇ ਹੋ? ਟਾਊਨ ਹੋਮ ਖਰੀਦਣਾ ਚਾਹੁੰਦੇ ਹੋ, ਕੰਡੋਮੀਨੀਅਮ ਖਰੀਦਣਾ ਚਾਹੁੰਦੇ ਹੋ, ਗਿਵ ਅਸ ਏ ਕਾਲ। ਅਸੀਂ ਤੁਹਾਨੂੰ ਸਾਰੇ ਏਰੀਆ ਦੇ ਵਿੱਚ ਜਿੱਥੇ ਵੀ ਜਾ ਸਕਦੇ ਹੋ ਲੈ ਕੇ ਜਾਵਾਂਗੇ, ਮਕਾਨ ਦਿਖਾਵਾਂਗੇ। ਮੇਰੀਆਂ ਐਸੋਸੀਏਸ਼ਨਸ ਹੈਗੀਆਂ ਨੇ, ਸਾਡੇ ਟੀਮ ਮੈਂਬਰਸ ਹੈਗੇ ਆ ਤਕਰੀਬਨ ਸਾਰੇ ਕੈਨੇਡਾ ਵਾਈਡ, ਈਵਨ US ਦੇ ਵਿੱਚ ਵੀ ਹੈਗੇ ਆ। ਤੁਸੀਂ ਜਿੱਥੇ ਵੀ ਜਾਣਾ ਹੋਏ ਉੱਥੇ ਅਸੀਂ ਤੁਹਾਨੂੰ ਰਾਈਟ ਪਰਸਨ ਨਾਲ ਕਨੈਕਟ ਕਰਾਵਾਂਗੇ, ਜਿਹੜਾ ਤੁਹਾਨੂੰ ਸਰਵਿਸ ਇਹੋ ਜਿਹੀ ਦੇਊਗਾ ਕਿ ਤੁਸੀਂ ਅਸ਼ ਕਰ ਉਠੋਗੇ। ਸਾਨੂੰ ਐਂਡ ਦੇ ਵਿੱਚ ਤੁਹਾਡਾ ਟੈਸਟੀਮੋਨੀਅਲ ਚਾਹੀਦਾ। ਉਸ ਟੈਸਟੀਮੋਨੀਅਲ ਲਈ ਅਸੀਂ ਜੀ ਜਾਨ ਲਗਾ ਦਿਆਂਗੇ ਕਿ ਤੁਸੀਂ ਸਾਨੂੰ ਸਾਡੇ ਬਾਰੇ ਕੀ ਸੋਚਦੇ ਹੋ, ਸਰਵਿਸ ਕਰਨ ਤੋਂ ਬਾਅਦ ਤੁਸੀਂ ਕਿੱਦਾਂ ਸੋਚਦੇ ਹੋ ਕਿ ਕੀ ਅਸੀਂ ਤੁਹਾਨੂੰ ਪ੍ਰੋਵਾਈਡ ਕੀਤਾ। ਐਂਡ ਵੀ ਆਰ ਰੀਅਲੀ ਲੁਕਿੰਗ ਫਾਰਵਰਡ ਟੂ ਦੈਟ। ਸੋ ਪਲੀਜ਼ ਸਟੇ ਇਨ ਟੱਚ ਵਿਦ ਅਸ। ਪੌਲ ਚੀਮਾ ਮੇਰਾ ਫ਼ੋਨ ਨੰਬਰ ਤੁਹਾਡੇ ਸਾਹਮਣੇ ਅਸੀਂ ਪਹਿਲਾਂ ਵੀ ਲਾਇਆ ਸੀ, ਹੁਣ ਵੀ ਤੁਹਾਡੇ ਸਾਹਮਣੇ ਲਾ ਦਿੰਦੇ ਹਾਂ। ਇਸ ਨੰਬਰ 'ਤੇ ਮੈਨੂੰ ਕਦੇ ਵੀ ਤੁਸੀਂ ਰੀਚ ਕਰ ਸਕਦੇ ਹੋ। 6473332273। ਸਟੂਡੀਓ ਵਿੱਚ ਅਸੀਂ ਸਿਰਫ ਇਹਨਾਂ ਦੋਨਾਂ ਨੰਬਰ 'ਤੇ ਅਵੇਲੇਬਲ ਹਾਂ। ਕਾਲ ਕਰਿਓ, ਤੁਹਾਡੀ ਡਾਇਰੈਕਟ ਕਾਲ ਆਏਗੀ ਅਤੇ ਸਿਸਟਮ ਵਿੱਚ ਪਲੱਗ ਕੀਤੀ ਜਾਏਗੀ। ਅਤੇ ਤੁਹਾਨੂੰ ਇਹ ਪ੍ਰੋਗਰਾਮ ਕਿੱਦਾਂ ਦਾ ਲੱਗਿਆ, ਤੁਹਾਡੇ ਵਿਚਾਰ ਸਾਡੇ ਲਈ ਬਹੁਤ ਮਾਇਨੇ ਰੱਖਦੇ ਹੈ। ਇੱਕ ਵਾਰ ਫੇਰ ਹੱਥ ਜੋੜ ਕੇ ਬੇਨਤੀ ਹੈ, ਸਾਡੇ PC24 RE TV YouTube ਚੈਨਲ ਨੂੰ ਲਾਈਕ, ਸਬਸਕ੍ਰਾਈਬ ਅਤੇ ਸ਼ੇਅਰ ਜ਼ਰੂਰ ਕਰ ਦਿਓ। ਇਹ ਪ੍ਰੋਗਰਾਮ ਜਿਵੇਂ ਮੈਂ ਤੁਹਾਨੂੰ ਦੱਸਿਆ ਕਈ ਪਲੇਟਫਾਰਮ 'ਤੇ ਇੱਕੋ ਟਾਈਮ 'ਤੇ ਨਸ਼ਰ ਕੀਤਾ ਜਾਂਦਾ, ਜਿਹਨੂੰ ਕਿਤੇ ਵੀ ਦੇਖ ਸਕਦੇ। ਜੇ ਤੁਹਾਨੂੰ IPTV 'ਤੇ ਬਰੋਡਕਾਸਟ ਦਾ ਕੋਈ ਤਜਰਬਾ ਹੈਗਾ ਤਾਂ ਕਿਰਪਾ ਕਰਕੇ ਮੈਨੂੰ ਮੇਰੇ ਨੰਬਰ 'ਤੇ ਕਾਲ ਕਰਿਓ 647 333 2273 ਦੇ ਉੱਤੇ। ਅਸੀਂ ਇਸ ਪ੍ਰੋਗਰਾਮ ਨੂੰ ਆਪਣੇ IPTV 'ਤੇ ਲੈ ਕੇ ਜਾਣਾ ਚਾਹੁੰਦੇ ਹਾਂ। ਸਾਨੂੰ ਮਦਦ ਚਾਹੀਦੀ ਹੈ। ਜਾਣ ਤੋਂ ਪਹਿਲਾਂ ਅਸੀਂ ਉਹਨਾਂ ਸਾਰੇ ਪਰਿਵਾਰਾਂ ਨਾਲ ਜਿਨ੍ਹਾਂ ਨੇ ਆਪਣੇ ਪਿਆਰੇ ਜੀਆਂ ਨੂੰ ਅੱਜ ਦੇ ਦਿਨ ਗਵਾ ਲਿਆ ਜੀ, ਅਸੀਂ ਤੁਹਾਡੇ ਦੁੱਖ 'ਚ ਸ਼ਰੀਕ ਹਾਂ। ਅਸੀਂ ਅਰਦਾਸ ਕਰਾਂਗੇ ਕਿ ਪਰਮਾਤਮਾ ਵਿਛੜੀ ਰੂਹ ਨੂੰ ਆਪਣੇ ਚਰਨੀ ਰੱਖੇ, ਤੁਹਾਨੂੰ ਇਸ ਸਦਮੇ ਤੋਂ ਬਾਹਰ ਕੱਢੇ। ਯਾਦਾਂ ਕਦੇ ਨਹੀਂ ਮਿਟਦੀਆਂ। ਬੀਜੀ ਪਾਪਾ ਜੀ ਨੂੰ ਮਰੇ ਕਿੰਨੇ ਸਾਲ ਹੋ ਗਏ, 7-8 ਸਾਲ ਤੋਂ ਜ਼ਿਆਦਾ ਹੋ ਚੁੱਕੇ, ਪਰ ਹਾਲੇ ਵੀ ਲੱਗਦਾ ਸਾਹਮਣੇ ਬੈਠੇ। ਮਿੱਠੀਆਂ ਯਾਦਾਂ, ਚੰਗੀਆਂ ਯਾਦਾਂ, ਵਧੀਆ ਲੈਸਨ ਜ਼ਿੰਦਗੀ ਦੇ, ਹਦਾਇਤਾਂ ਜ਼ਿੰਦਗੀ ਦੀਆਂ ਅੱਜ ਵੀ ਅਸੀਂ ਆਪਣੇ ਸਾਹਮਣੇ ਦੇਖਦੇ ਹਾਂ, ਉਹਨਾਂ 'ਤੇ ਅਮਲ ਕਰਦੇ ਹਾਂ। ਇਹੀ ਕਰਨਾ ਪੈਣਾ, ਰੱਬ ਦਾ ਪਾਣਾ ਮੰਨਣਾ ਹੀ ਪੈਣਾ। ਕਿਰਪਾ ਕਰਕੇ ਰੱਬ ਦੇ ਇਸ ਪਾਣੇ 'ਚ ਆਪਣਾ ਵਿਸ਼ਵਾਸ ਰੱਖੋ, ਜ਼ਿੰਦਗੀ ਨੂੰ ਤੁਸੀਂ ਅੱਗੇ ਲੈ ਕੇ ਚੱਲੋ। ਤੁਹਾਡੀਆਂ ਆਪਣੀਆਂ ਜ਼ਿੰਮੇਵਾਰੀਆਂ ਹੈਗੀਆਂ, ਜਿਹੜੇ ਚਲੇ ਗਏ ਉਹ ਆਪਣੇ ਜ਼ਿੰਮੇਵਾਰੀ ਨਿਭਾ ਗਏ, ਹੁਣ ਸਾਡੀ ਵਾਰੀ। ਅਸੀਂ ਤੁਹਾਡੇ ਤੋਂ ਆਗਿਆ ਲਵਾਂਗੇ ਜੀ। ਮੰਗਲਵਾਰ ਕੱਲ੍ਹ ਅਸੀਂ ਤੁਹਾਡੇ ਕੋਲ ਹਾਜ਼ਰ ਹੋਵਾਂਗੇ। ਮੰਗਲਵਾਰ ਵੈਸੇ ਸਾਡੇ ਨਾਲ ਜੁੜਦੇ ਹੁੰਦੇ ਸੀਗੇ ਸਰਬਜੀਤ ਲੁੱਧੜ, ਜਿਹੜੇ ਕਿ ਬਿਯੋਂਡ ਕੇਅਰ ਇੰਸ਼ੋਰੈਂਸ ਸੋਲਿਊਸ਼ਨ ਦੇ ਕਰਤਾ ਧਰਤਾ ਨੇ ਜੀ, ਮੈਕਸ ਫਾਈਨੈਂਸ ਦੇ ਅੰਡਰ ਕੰਮ ਕਰਦੇ ਆ। ਪਰ ਪਤਾ ਲੱਗਾ ਜੀ ਉਹਨਾਂ ਦੀ ਤਬੀਅਤ ਠੀਕ ਨਹੀਂ ਗੀ, ਹੋ ਸਕਦਾ ਕੱਲ੍ਹ ਵੀ ਮੇਰੀ ਸ਼ਕਲ ਦੇਖੋਗੇ। ਬੁੱਧਵਾਰ ਨੂੰ ਸਾਡੇ ਨਾਲ ਜੁੜਨ ਜਾ ਰਹੇ ਹੈ ਅੰਮ੍ਰਿਤ ਸੂਰਾ ਜੀ। ਵੀਰਵਾਰ ਨੂੰ ਸਾਨੂੰ ਉਮੀਦ ਹੈ ਕਿ ਸਾਡੇ ਨਾਲ ਸੁਨੀਲ ਵਤਸ, ਜਿਹੜੇ ਕਿ ਬੜੇ ਸੀਨੀਅਰ ਲਾਇਰ ਆ, ਜੁੜਨਗੇ। ਸ਼ੁੱਕਰਵਾਰ ਨੂੰ ਪੋਰਵੇ ਇਮੀਗ੍ਰੇਸ਼ਨ ਤੋਂ ਗੁਰਲੀਨ ਔਜਲਾ ਜੁੜਨਗੇ ਸਾਡੇ ਨਾਲ। ਉਹਨਾਂ ਨੇ ਪਹਿਲਾਂ ਬੜੀਆਂ ਚੰਗੀਆਂ ਗੱਲਾਂ ਸਾਡੇ ਨਾਲ ਸ਼ੇਅਰ ਕੀਤੀਆਂ ਅਤੇ ਉਹਦਾ ਬੜਾ ਲੋਕਾਂ ਨੂੰ ਬੈਨੀਫਿਟ ਹੋਇਆ। ਸਾਨੂੰ ਪਤਾ ਲੱਗਾ ਕਿ ਕਿੰਨੇ ਲੋਕਾਂ ਨੇ ਉਹਨਾਂ ਨੂੰ ਕਾਲ ਕੀਤੀ, ਜਾਣਕਾਰੀ ਲਿੱਤੀ। ਤੁਸੀਂ ਸਾਡਾ ਕੋਈ ਵੀ ਐਪੀਸੋਡ ਮਿਸ ਨਾ ਕਰੇ। ਜੇ ਤੁਹਾਡਾ ਬਿਜ਼ਨਸ ਬਹੁਤ ਚੰਗਾ ਕੰਮ ਕਰਦਾ, ਤੁਸੀਂ ਉਹਦੇ ਬਾਰੇ ਗੱਲਬਾਤ ਕਰਨੀ ਚਾਹੁੰਦੇ ਹੋ ਤਾਂ ਬਿਲਕੁਲ ਮੁਫਤ ਹੈ ਜੀ। ਤੁਸੀਂ ਸਾਨੂੰ ਰੀਚ ਆਊਟ ਕਰੋ 6473332273 'ਤੇ। ਅਸੀਂ ਤੁਹਾਨੂੰ ਆਪਣੇ ਨਾਲ ਜ਼ਰੂਰ ਜੋੜਨਾ ਚਾਹਾਂਗੇ। ਕੋਈ ਖਰਚਾ ਨਹੀਂ ਗਾ, ਤੁਸੀਂ ਕੁਝ ਨਹੀਂ ਪੇ ਕਰਨਾ। ਆਗਿਆ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਕੱਲ੍ਹ ਮੁਲਾਕਾਤ ਹੁੰਦੀ ਤੁਹਾਡੇ ਨਾਲ।